ਪੰਜਾਬੀ ਸਟੱਡੀ ਪੁਆਇੰਟ 63 ਵੇਖ ਰਹੇ ਸਾਰੇ ਹੀ ਵਿਊਜ਼ ਆ ਇਸ ਚੈਨਲ 'ਤੇ ਇੱਕ ਵਾਰ ਫਿਰ ਬਹੁਤ ਬਹੁਤ ਸਵਾਗਤ। ਸਾਡੀ ਅੱਜ ਦੀ ਵੀਡੀਓ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ BA ਦੇ ਤੀਜੇ ਸਮੈਸਟਰ ਦੇ ਨਾਲ ਸੰਬੰਧਿਤ ਹੈ। ਵਿਸ਼ਾ ਹੈ ਚੋਣਵੀ ਪੰਜਾਬੀ ਅਤੇ ਇਸ ਵਿਸ਼ੇ ਦੀ ਅਸੀਂ ਪਾਠ ਪੁਸਤਕ ਜੋ ਆਰੰਭ ਕੀਤੀ ਹੋਈ ਹੈ ਉਸਦਾ ਨਾਮ ਹੈ ਦੁਨੀਆ ਇੱਕ ਮਹੱਲ ਹੈ, ਜੋ ਇੱਕ ਸਫ਼ਰਨਾਮਾ ਹੈ ਅਤੇ ਇਸ ਨੂੰ ਸ਼੍ਰੀ ਗੁਰਬਖਸ਼ ਸਿੰਘ ਪੀਤਲੜੀ ਜੀ ਨੇ ਲਿਖਿਆ ਹੈ ਅਤੇ ਇਸ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਅਜਿਹਾ ਸਫ਼ਰਨਾਮਾ ਸਾਂਝਾ ਕੀਤਾ ਹੈ ਕਿ ਕਿਸ ਤਰ੍ਹਾਂ ਉਸਨੇ ਆਪਣੀ ਨੌਕਰੀ ਦੇ ਦੌਰਾਨ ਵੱਖੋ ਵੱਖਰੇ ਇਲਾਕਿਆਂ ਦੀ ਯਾਤਰਾ ਕੀਤੀ, ਸਫ਼ਰ ਕੀਤਾ ਅਤੇ ਉੱਥੇ ਉਹਨੂੰ ਕੋਈ ਕੀ ਅਨੁਭਵ ਹੋਏ ਅਤੇ ਹਰ ਜਗ੍ਹਾ 'ਤੇ ਜਿੱਥੇ ਜਿੱਥੇ ਉਹ ਰਿਹਾ ਆਪਣੀ ਨੌਕਰੀ ਦੇ ਦੌਰਾਨ ਉਸ ਬਾਰੇ ਬਹੁਤ ਜਾਣਕਾਰੀ ਸਾਨੂੰ ਇਸ ਸਫ਼ਰਨਾਮੇ ਵਿੱਚ ਦਿੱਤੀ ਹੈਗੀ ਆ। ਅਤੇ ਹੁਣ ਤੱਕ ਅਸੀਂ ਇਸ ਸਫ਼ਰਨਾਮੇ ਦੀਆਂ ਕਾਫੀ ਵੀਡੀਓਜ਼ ਇਸ ਚੈਨਲ 'ਤੇ ਅਪਲੋਡ ਕੀਤੀਆਂ ਨੇ। ਇਸ ਤੋਂ ਇਲਾਵਾ ਇਸੇ ਵਿਸ਼ੇ ਦੀ ਪਾਠ ਪੁਸਤਕ ਹੈ ਜੋ ਕਵਿਤਾ ਦੀ, ਅਤੇ ਉਸਦਾ ਵੀ ਕੁਝ ਕੰਮ ਇਸ ਚੈਨਲ 'ਤੇ ਕੀਤਾ ਹੋਇਆ ਹੈ ਅਤੇ ਬਾਕੀ ਰਹਿੰਦਾ ਕੰਮ ਵੀ ਜਲਦੀ ਤੋਂ ਜਲਦੀ ਦਸੰਬਰ ਤੋਂ ਪਹਿਲਾਂ ਹਰ ਹਾਲਤ ਵਿੱਚ ਅਪਲੋਡ ਕਰ ਦਿੱਤਾ ਜਾਵੇਗਾ। ਜਿਹੜੇ ਵਿਦਿਆਰਥੀ ਇਸ ਚੈਨਲ ਦਾ ਲਾਭ ਲੈਣਾ ਚਾਹੁੰਦੇ ਨੇ ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਜਿਹਾ ਕਰ ਸਕਦੇ ਨੇ। ਅਤੇ ਅੱਜ ਦਾ ਸਾਡਾ ਵਿਸ਼ਾ ਹੈ ਮਿਸ਼ੀਗਨ ਯੂਨੀਵਰਸਿਟੀ, ਇਹ ਟੋਪਿਕ ਹੈਗਾ। ਅਤੇ ਇੱਥੇ ਤੱਕ ਅਸੀਂ ਪੜ੍ਹਿਆ ਹੋਇਆ ਹੈਗਾ ਕਿ ਲੇਖਕ ਹੈ ਜਿਹੜਾ ਘੁੰਮਦਾ ਘੁੰਮਾਉਂਦਾ ਅਖੀਰ ਦੇ ਵਿੱਚ ਆਪਣੇ ਦੇਸ਼ ਪਹੁੰਚ ਜਾਂਦਾ ਹੈ, ਜਿੱਥੇ ਉਹ ਫਿਰ ਕੈਨੇਡਾ ਜਾ ਕੇ ਪੜ੍ਹਾਈ ਕਰਨ ਦੀ ਆਪਣੀ ਇੱਛਾ ਪੂਰੀ ਕਰਨੀ ਚਾਹੁੰਦਾ ਹੈ ਅਤੇ ਕੈਨੇਡਾ ਚਲਾ ਜਾਂਦਾ ਹੈ। ਅਤੇ ਉੱਥੇ ਜਾ ਕੇ ਯੂਨੀਵਰਸਿਟੀ ਦੇ ਵਿੱਚ ਉਹਦੇ ਨਾਲ ਕੀ ਘਟਨਾਵਾਂ ਵਾਪਰਦੀਆਂ ਨੇ ਜਾਂ ਉਸਨੂੰ ਕੀ ਅਨੁਭਵ ਪ੍ਰਾਪਤ ਹੁੰਦੇ ਨੇ ਉਹ ਇਸ ਭਾਗ ਦੇ ਵਿੱਚ ਅਸੀਂ ਪੜ੍ਹਾਂਗੇ। ਆਪਣੇ ਬੈਂਕ ਜਾ ਰਿਹਾ ਸਾਂ, ਰੁੱਤ ਸਿਆਲੇ ਦੀ ਸੀ। ਉੱਥੇ ਠੰਡ ਤੋਂ ਕਮਰਿਆਂ ਨੂੰ ਬਚਾਉਣ ਲਈ ਦੁਕਾਨਾਂ ਅਤੇ ਦਫ਼ਤਰਾਂ ਦੇ ਦੂਰੇ ਦਰ ਹੁੰਦੇ ਸਨ, ਦਰ ਮਤਲਬ ਦਰਵਾਜ਼ੇ। ਬਾਹਰਲਾ ਦਰ ਬੰਦ ਹੋਇਆ, ਅੰਦਰਲਾ ਖੁੱਲ੍ਹਦਾ ਹੈ। ਆਪਣੇ ਖਿਆਲ ਵਿੱਚ ਬੇਧਿਆਨ ਇੱਕ ਦੋਨੋਂ ਵੜ ਕੇ ਮੈਂ ਦੂਜੇ ਨੂੰ ਬਿਲਕੁਲ ਭੁੱਲ ਹੀ ਗਿਆ। ਪੂਰੇ ਸ਼ੀਸ਼ੇ ਦਾ ਹਿਦਾਸ ਸੀ, ਮੇਰੇ ਜਿਸਮ ਦੀ ਟੱਕਰ ਨਾਲ ਧੜੰਮ ਹੇਠਾਂ ਆ ਪਿਆ। ਅੰਦਰ ਖੜੋਤਿਆਂ ਦੀਆਂ ਅੱਖਾਂ ਮੇਰੇ ਵੱਲ ਹੱਸ ਗਈਆਂ। ਮੈਂ ਸ਼ਰਮ ਨਾਲ ਚੂਰ ਹੁੰਦਾ ਜਾ ਰਿਹਾ ਸਾਂ। ਬੈਂਕ ਦੇ ਪ੍ਰਧਾਨ ਦਾ ਕਮਰਾ ਨਾਲ ਹੀ ਸੀ। ਉਸ ਮੈਨੂੰ ਤੱਕਿਆ, ਆਪ ਉੱਠ ਕੇ ਮੇਰੇ ਕੋਲ ਆਇਆ ਅਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਮੈਂ ਉਹਨਾਂ ਦੇ ਟੁੱਟੇ ਦਰਵਾਜ਼ੇ ਦੀ ਕੀਮਤ ਤੁਰੰਤ ਦੇਣ ਉੱਤੇ ਜ਼ੋਰ ਦਿੱਤਾ। ਇਹ ਗੱਲ ਅਸੀਂ ਫੇਰ ਕਰ ਲਵਾਂਗੇ, ਹੁਣ ਤੁਸੀਂ ਜਿਹੜੇ ਕੰਮ ਆਏ ਹੋ ਉਹ ਮੈਨੂੰ ਦੱਸੋ। ਅਤੇ ਮੇਰੇ ਕੋਲੋਂ ਚੈੱਕ ਲੈ ਕੇ ਉਹਨਾਂ ਨੇ ਆਪਣੇ ਅਸਿਸਟੈਂਟ ਨੂੰ ਦੇ ਦਿੱਤਾ ਕਿ ਉਹ ਮੈਨੂੰ ਉੱਥੇ ਹੀ ਰਕਮ ਲਿਆ ਦੇਵੇ। ਮੈਂ ਫਿਰ ਦਰਵਾਜ਼ੇ ਦੀ ਕੀਮਤ ਦੇਣ ਵਾਲੀ ਗੱਲ ਦੁਹਰਾਈ। ਇਹਦੀ ਕੋਈ ਕਾਹਲ ਨਹੀਂ, ਇਸ ਲਈ ਤੁਸੀਂ ਆਪਣੀ ਜਮਾਤਾਂ ਵਿੱਚ ਜਾਓ। ਮੈਂ ਚਲਾ ਆਇਆ। ਰਾਤ ਮੈਨੂੰ ਆਪਣੀ ਹਾਸੋਹੀਣਤਾ ਚੇਤੇ ਕਰਕੇ ਨੀਂਦ ਬਿਲਕੁਲ ਨਾ ਆਈ। ਸਵੇਰੇ ਉੱਠਦਿਆਂ ਹੀ ਬੈਂਕ ਨੂੰ ਖਤ ਲਿਖਿਆ ਕਿ ਉਹ ਮੈਨੂੰ ਮੇਰੇ ਮਨ ਦੇ ਆਰਾਮ ਲਈ ਮੇਰੇ ਕੋਲੋਂ ਦਰਵਾਜ਼ੇ ਦੀ ਕੀਮਤ ਵਸੂਲ ਕਰ ਲੈਣ, ਕਿਉਂਕਿ ਮਤਲਬ ਕਹਿਣ ਦਾ ਭਾਵ ਇੱਥੇ ਇਹ ਆ ਕਿ ਲੇਖਕ ਦੇ ਮਨ ਦੇ ਉੱਤੇ ਇਹ ਬੋਝ ਪਿਆ ਹੋਇਆ ਸੀਗਾ ਵੀ ਉਹਦੇ ਕਰਕੇ ਜਿਹੜਾ ਹੈ ਦਰਵਾਜ਼ਾ ਟੁੱਟ ਗਿਆ ਸੀ ਅਤੇ ਉਹਨੂੰ ਪਛਤਾਵਾ ਸੀ ਅਤੇ ਉਹ ਚਾਹੁੰਦਾ ਸੀ ਵੀ ਇਹਦੇ ਬਦਲੇ ਉਹਦੇ ਕੋਲੋਂ ਪੈਸੇ ਲੈ ਕੇ ਦਰਵਾਜ਼ਾ ਠੀਕ ਕਰਾ ਲਿਆ ਜਾਵੇ ਤਾਂ ਕਿ ਉਸਦਾ ਮਨ ਤੋਂ ਭਾਰ ਉੱਤਰ ਜਾਵੇ। ਦੂਜੇ ਦਿਨ ਉਹਨਾਂ ਦਾ ਉੱਤਰ ਆ ਗਿਆ ਕਿ ਮੇਰੇ ਬੈਂਕ ਵਿੱਚੋਂ ਜਾਣ ਤੋਂ ਅੱਧੇ ਘੰਟੇ ਦੇ ਅੰਦਰ ਉਹ ਦਰਵਾਜ਼ਾ ਨਵਾਂ ਨਕੋਰ ਬਣ ਗਿਆ ਸੀ। ਉਹਨਾਂ ਦੀ ਇਮਾਰਤ ਬੀਮਾ ਹੋਈ ਹੋਈ ਹੈ, ਹੁਣ ਜੇ ਉਹ ਮੇਰੇ ਕੋਲੋਂ ਰਕਮ ਵਸੂਲ ਕਰ ਲੈਣਗੇ ਤਾਂ ਜਮ੍ਹਾਂ ਕਿਹੜੇ ਖਾਤੇ ਵਿੱਚ ਕਰਨ। ਅੰਤ ਵਿੱਚ ਉਹਨਾਂ ਪ੍ਰਾਰਥਨਾ ਕੀਤੀ ਹੋਈ ਸੀ ਕਿ ਉਹ ਮੈਂ ਇਸ ਨਾ ਖੁਸ਼ ਹਾਦਸੇ ਨੂੰ ਬਿਲਕੁਲ ਭੁੱਲ ਜਾਵਾਂ, ਨਾ ਖੁਸ਼ ਹਾਦਸਾ ਹੁੰਦਾ ਵੀ ਜਿਹੜਾ ਚੰਗਾ ਨਾ ਹੋਵੇ, ਹੈ ਨਾ। ਇਸ ਹਾਦਸੇ ਨੇ ਮੈਨੂੰ ਜਿੱਥੇ ਇੰਨਾ ਸ਼ਰਮਾਇਆ ਉੱਥੇ ਮਨੁੱਖੀ ਦਿਲ ਦੀਆਂ ਗੁੱਝੀਆਂ ਖੂਬਸੂਰਤੀਆਂ ਤੋਂ ਜਾਣੂ ਵੀ ਕਰਾਇਆ। ਅਤੇ ਜਿਹੜੀ ਗੱਲ ਅੱਗੇ
ਮੈਂ ਕਹਾਵਤ ਦੇ ਤੌਰ 'ਤੇ ਸੁਣੀ ਹੋਈ ਸੀ ਕਿ ਹਰੇਕ ਬੱਦਲ ਦੀ ਕੰਨੀ ਜ਼ਰੂਰ ਚੰਦ ਦੀ ਚਿੱਟੀ ਹੁੰਦੀ ਹੈ। ਇਹ ਕਹਾਵਤ ਮੇਰੇ ਲਈ ਇੱਕ ਸਾਇੰਸੀ ਹਕੀਕਤ ਤੱਕ ਪਹੁੰਚ ਗਈ। ਮੁਸੀਬਤਾਂ ਦੇ ਬੱਦਲ ਮੈਂ ਮੰਗਦਾ ਨਹੀਂ, ਪਰ ਜਦੋਂ ਆ ਹੀ ਜਾਂਦੇ ਨੇ ਇਹਨਾਂ ਦੀਆਂ ਕੰਨੀਆਂ ਖੋਲ੍ਹਣ ਦੀ ਉਤਸੁਕਤਾ ਮੇਰਾ ਦਿਲ ਪਰਚਾਵਾ ਬਣ ਜਾਂਦੀ ਹੈ। ਹੁਣ ਇਸ ਪਹਿਰੇ ਦੇ ਕੀ ਮਤਲਬ ਹੈ? ਮਤਲਬ ਇਹ ਹੈਗਾ, ਉਹ ਕਹਿੰਦਾ ਵੀ ਮੁਸੀਬਤ ਹਰ ਕਿਸੇ 'ਤੇ ਆਉਂਦੀ ਹੈ, ਪਰ ਹਰੇਕ ਮੁਸੀਬਤ ਦਾ ਇੱਕ ਹੱਲ ਹੁੰਦਾ ਹੈ। ਜੇ ਕੋਈ ਪ੍ਰਸ਼ਨ ਹੈ ਤਾਂ ਉਹਦਾ ਉੱਤਰ ਹੁੰਦਾ ਹੈ, ਜੇ ਕੋਈ ਔਖਿਆਈ ਹੈ ਤਾਂ ਉਹਨੂੰ ਹੱਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਮਤਲਬ ਕਹਿਣ ਦਾ ਭਾਵ ਕੀ ਹੈ? ਲੇਖਕ ਕਹਿੰਦਾ ਵੀ ਜਦੋਂ ਕਿਤੇ ਮੈਨੂੰ ਕੋਈ ਔਕੜ ਆਉਂਦੀ ਹੈ, ਮੁਸੀਬਤ ਆਉਂਦੀ ਹੈ, ਫਿਰ ਮੈਂ ਉਹਦਾ ਹੱਲ ਲੱਭਣ ਦੇ ਵਿੱਚ ਲੱਗ ਜਾਂਦਾ ਹੈਗਾ, ਅਤੇ ਇਸ ਤਰ੍ਹਾਂ ਮੈਨੂੰ ਮੇਰਾ ਦਿਲ ਪਰਚਾਵਾ ਹੋ ਜਾਂਦਾ ਇਸ ਚੀਜ਼ ਦੇ ਨਾਲ, ਅਤੇ ਮੈਨੂੰ ਕਾਫੀ ਸੂਝਬੂਝ ਆਉਂਦੀ ਹੈ, ਜਿਵੇਂ ਆਪਾਂ ਇਹ ਵੀ ਕਹਿ ਸਕਦੇ ਹੈਗੇ। ਮਤਲਬ ਕਿ ਉਹ ਕਹਿੰਦਾ ਵੀ ਹਰੇਕ ਮੁਸੀਬਤ 'ਚੋਂ ਨਿਕਲਣ ਦਾ ਇੱਕ ਤਰੀਕਾ ਹੁੰਦਾ ਹੈ, ਇਸ ਲਈ ਮਨੁੱਖ ਨੂੰ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਇੱਕ ਦਿਨ ਬਾਈਸਾਈਕਲ ਉੱਤੇ ਚੜ੍ਹਿਆ ਆ ਰਿਹਾ ਸਾਂ। ਆਪਣੇ ਖਿਆਲ ਬੇਧਿਆਨ ਹੋ ਜਾਣ ਦਾ ਔਕਣ ਕਦੇ ਕਦੇ ਮੈਨੂੰ ਔਖਿਆਈ ਵਿੱਚ ਪਾ ਦਿੰਦਾ ਹੈ। ਬੇਧਿਆਨ ਨੇ ਮੈਂ ਇੱਕ ਸੱਜਣ ਨਾਲ ਟੱਕਰ ਜਾ ਮਾਰੀ, ਦੋਵੇਂ ਡਿੱਗ ਪਏ ਤਾਂ ਉਹ ਛੇਤੀ ਉੱਠ ਬੈਠਿਆ, ਪਰ ਮੇਰਾ ਖਲਾਰਾ ਕੁਝ ਲੰਬਾ ਹੋ ਗਿਆ, ਕਿਤਾਬਾਂ ਖੁੱਲਰ ਗਈਆਂ, ਬਾਈਸਾਈਕਲ ਦਾ ਹੈਂਡਲ ਵਿੰਗਾ ਹੋ ਗਿਆ। ਉਸ ਭਲੇ ਆਦਮੀ ਨੇ ਮੇਰੀਆਂ ਕਿਤਾਬਾਂ ਇਕੱਠੀਆਂ ਕੀਤੀਆਂ, ਹੈਂਡਲ ਵੀ ਸਿੱਧਾ ਕੀਤਾ, ਅਤੇ ਮੇਰੀ ਪਰੇਸ਼ਾਨੀ ਨੂੰ ਘਟਾਉਣ ਲਈ ਉਸਨੇ ਮੈਨੂੰ ਨਿਰਦੋਸ਼ ਕਿਹਾ। ਨਿਰਦੋਸ਼ ਮਤਲਬ ਵੀ ਤੇਰੀ ਗਲਤੀ ਨਹੀਂ ਹੈਗੀ, ਇਹ ਕਹਿ ਦੇਣ ਕਿਸੇ ਨੂੰ। ਤੁਹਾਡੇ ਦੇਸ਼ ਵਿੱਚ ਖੱਬੇ ਪਾਸੇ ਰਹੀਦਾ ਹੈ ਅਤੇ ਸਾਡੇ ਵਿੱਚ ਸੱਜੇ ਪਾਸੇ, ਗਲਤੀ ਲੱਗ ਹੀ ਜਾਂਦੀ ਹੈ, ਮੈਨੂੰ ਬੜਾ ਅਫਸੋਸ ਹੈ। ਆਪਣੇ ਦੇਸ਼ ਦੀ ਗੱਲ ਮੈਨੂੰ ਚੇਤੇ ਆ ਗਈ। ਬਾਈਸਾਈਕਲ ਦੀ ਜਾਂਚ ਸਿੱਖ ਰਿਹਾ ਸਾਂ, ਪੈਡਲ ਮਾਰਨੇ ਤਾਂ ਆ ਗਏ ਸਨ, ਪਰ ਉਤਰਨਾ ਅਜੇ ਚੰਗੀ ਤਰ੍ਹਾਂ ਨਹੀਂ ਸੀ ਆਇਆ। ਬਚਦੇ ਬਚਾਉਂਦੇ ਮੈਂ ਕਿਸੇ ਨੂੰ ਢਾਕ ਦਿੱਤੇ, ਮਤਲਬ ਕਿ ਕਿਸੇ ਦਾ ਟੱਕਰ ਮਾਰੀ ਹੈ ਨਾ, ਅਤੇ ਉਹ ਮੈਨੂੰ ਪੁੱਛੇ ਤੂੰ ਅੰਨਾ ਹੋਇਆ ਹੈ ਸੈਂ? ਮੈਂ ਉਹਨੂੰ ਪੁੱਛਾਂ ਤੇਰੀਆਂ ਅੱਖਾਂ ਨਾਲ ਹੈ ਸਨ ਕਿ ਨਹੀਂ? ਕਿੱਡਾ ਫਰਕ, ਅੱਜ ਮੈਂ ਮੁਆਫ਼ੀ ਮੰਗਦਾ ਹਾਂ, ਦੂਜਾ ਮੇਰੇ ਲਈ ਅਫਸੋਸ ਕਰਦਾ ਹੈ। ਕਿੱਡੀ ਸੌਖ ਹੋ ਜਾਏ ਜੇ ਅਸੀਂ ਆਪਣੀ ਗਲਤੀ ਮੰਨਣ ਦੀ ਦਲੇਰੀ ਕਰ ਸਕੀਏ। ਤਾਂ ਇਸ ਤਰ੍ਹਾਂ ਲੇਖ ਕਹਿੰਦਾ ਵੀ ਜੇਕਰ ਅਸੀਂ ਕਈ ਵਾਰ ਸਾਡੇ ਆਪਣੇ ਦੇਸ਼ ਦੇ ਵਿੱਚ ਕਈ ਵਾਰ ਹੁੰਦਾ ਹੈ ਵੀ ਉਹ ਆਪਣੀ ਗੱਲ ਦੱਸਦਾ ਵੀ ਮੈਂ ਕਿਸੇ ਨਾਲ ਟਕਰਾ ਗਿਆ ਤਾਂ ਅਗਲਾ ਮੈਨੂੰ ਅੰਨਾ ਕਹੇ ਅਤੇ ਮੈਂ ਉਹਨੂੰ ਅੰਨਾ ਕਹਾਂ, ਕਹਿੰਦਾ ਵੀ ਜੇਕਰ ਅਸੀਂ ਆਪਣੀ ਗਲਤੀ ਮੰਨਣ ਲੱਗ ਜਾਈਏ ਤਾਂ ਸਾਰੀਆਂ ਔਕੜਾਂ ਦਾ ਹੱਲ ਹੋ ਸਕਦਾ ਹੈ। ਇਹ ਮੈਂ ਮੰਨਦਾ ਹਾਂ ਕਿ ਕਦੇ ਕਦੇ ਇਹੋ ਜਿਹੇ ਬੱਦਲ ਵੀ ਆ ਜਾਂਦੇ ਨੇ ਕਿ ਹਰ ਪਾਸਾ ਫੁੱਲਿਆਂ ਵੀ ਚਿੱਟੀ ਕੰਨੀ ਨਹੀਂ ਦਿਸਦੀ। ਹੁਣ ਇਹਦਾ ਮਤਲਬ ਕੀ ਆ? ਵੀ ਮੁਸੀਬਤ ਕਈ ਵਾਰ ਅਜਿਹੀ ਆ ਜਾਂਦੀ ਹੈ ਵੀ ਫਿਰ ਉਹਦਾ ਹੱਲ ਛੇਤੀ ਛੇਤੀ ਨਜ਼ਰ ਨਹੀਂ ਆਉਂਦਾ। ਇਹੋ ਜਿਹਾ ਇੱਕ ਬੱਦਲ ਵੀ ਮੇਰੇ ਉੱਤੇ ਆ ਕਰਿਆ, $125 ਦੀ ਨੌਕਰੀ ਮੇਰੇ ਕੋਲ ਹੈ ਸੀ, ਪਰ ਇਹਦੇ ਵਿੱਚੋਂ ਮੈਂ ਫੀਸਾਂ ਦੇਣੀ ਆ ਅਤੇ ਘਰ ਵੀ ਪੈਸੇ ਘੱਲਣੇ ਹੁੰਦੇ ਸਨ, ਘੱਲਣੇ ਮਤਲਬ ਭੇਜਣੇ। ਇਸ ਲਈ ਆਪਣੀ ਰੋਟੀ ਅਤੇ ਰਿਹਾਇਸ਼ ਲਈ ਮੈਂ ਇੱਕ ਅਮੀਰ ਇਸਤਰੀ ਦੇ ਘਰ ਦੇ ਤਹਿਖਾਨੇ ਵਿੱਚ ਰਹਿ ਕੇ ਉਹਦੀ ਅਤੇ ਉਹਦੀ ਧੀ ਦੀ ਦੇ ਘਰ ਗਰਮ ਰੱਖਣ ਵਾਲੀ ਭੱਠੀ ਵਿੱਚ ਕੋਲੇ ਪਾਉਂਦਾ ਸੀ। ਇਹ ਭੱਠੀ 9 ਮਹੀਨੇ ਬਲਦੀ, 1 ਮਿੰਟ ਵੀ ਹਿੱਸਣ ਨਹੀਂ ਸੀ ਦਿੱਤੀ ਜਾਂਦੀ। ਹਿੱਸਣ ਦਾ ਮਤਲਬ ਇੱਥੇ ਬੁਝਣਾ। ਹਰ ਹਫ਼ਤੇ ਇਸ ਦੀ ਸਵਾਹ ਹੱਥ ਗੱਡੀ ਵਿੱਚ ਪਾ ਕੇ ਬਾਗ ਦੇ ਕਿਸੇ ਟੋਏ ਵਿੱਚ ਪਹੁੰਚਾਈ ਜਾਂਦੀ ਸੀ। ਇਸ ਦੇ ਛੁੱਟ ਘਰ ਦੇ ਸਾਹਮਣੇ ਵਾਲੇ ਪਾਸੇ ਰਸਤੇ ਨੂੰ ਲੰਬੇ ਝਾੜੂ ਨਾਲ ਬਰਫ਼ ਪੈਣ ਉੱਤੇ ਸਾਫ਼ ਰੱਖਣਾ ਹੁੰਦਾ ਸੀ। ਮਹੀਨੇ ਵਿੱਚ 1 ਵਾਰੀ ਘਰ ਦੇ ਸ਼ੀਸ਼ੇ ਵੀ ਸਾਫ਼ ਕਰਨੇ ਹੁੰਦੇ ਸਨ। ਹੁਣ ਕਹਿਣ ਦਾ ਮਤਲਬ ਕੀ ਹੈਗਾ? ਜਿਹੜਾ ਲੇਖਕ ਹੈ ਪੜ੍ਹਦਾ ਵੀ ਸੀਗਾ, ਨੌਕਰੀ ਵੀ ਕਰਦਾ ਸੀ ਅਤੇ ਨਾਲ ਨਾਲ ਉਹ ਮਿਹਨਤ ਵੀ ਕਰਦਾ ਸੀਗਾ, ਅਤੇ ਤਾਂ ਕਿ ਉਹ ਵੱਧ ਤੋਂ ਵੱਧ ਪੈਸੇ ਕਮਾ ਸਕੇ ਅਤੇ ਆਪਣਾ ਘਰਦਿਆਂ ਨੂੰ ਪੈਸੇ ਭੇਜ ਸਕੇ। ਇੰਨਾ ਕੰਮ ਹੀ ਮੈਂ ਬਹੁਤਾ ਨਾ ਸਮਝਦਾ ਜੇ ਸੁਆਣੀ ਸੁਧਾਰਨ ਇਸਤਰੀ ਹੁੰਦੀ, ਪਰ ਉਹ ਅਨੋਖੀ ਅਮੀਰ ਬਿਰਧੇ ਇਸਤਰੀ ਸੀ। ਘਰ ਵਿੱਚ ਇਕੱਲੀ ਰਹਿੰਦੀ ਸੀ, ਪੱਥਰ ਵੀ ਉਹਦੇ ਸੁਭਾਅ ਨਾਲੋਂ ਸਖ਼ਤ ਨਹੀਂ ਹੋ ਸਕਦੇ। ਮੇਰਾ ਕੋਈ ਕੰਮ ਉਹਨੂੰ ਪਸੰਦ ਹੀ ਨਹੀਂ ਸੀ ਆਉਂਦਾ। ਜੇ ਮੈਥੋਂ ਇੱਕ ਬੇਲਚਾ ਕੋਲੇ ਦਾ ਵੱਧ ਪੈ ਜਾਂਦਾ ਤਾਂ ਹਾਏ ਸੜ ਗਈ, ਕਹਿੰਦੇ ਕੱਪੜੇ ਲਾਉਂਦੀ ਉਹ ਹੇਠਾਂ ਆ ਜਾਏ। ਇਹ ਕੋਲਾ ਨਹੀਂ ਜਿਹੜਾ ਭਰ ਭਰ ਬੇਲਚੇ ਤੋਂ ਫੂਕੀ ਜਾਂਦਾ ਹੈ, ਇਹ ਸੋਨੇ ਦੇ ਡਾਲਰ ਹੈ ਨੇ।
ਇਹ ਸੁਣ ਕੇ ਮੈਨੂੰ ਸੋਨਾ ਸਾੜਨ ਦਾ ਹੀਆ ਨਾ ਪੈਂਦਾ ਅਤੇ ਮੱਲੋ ਮੱਲੀ ਸੰਕੋਚ ਹੋ ਜਾਂਦਾ ਤਾਂ ਛਾਲ ਬਲੇਟੀ ਦੰਦੜਿੱਕਾ ਮਾਰਦੀ ਉਹ ਦਗੜ ਦਗੜ ਕਰਦੀ ਹੇਠਾਂ ਆ ਧਮਕਦੀ ਸਾਰਾ ਘਰ ਮੇਰਾ ਤੂੰ ਯੱਖ ਕਰ ਦਿੱਤਾ। ਯੱਖ ਮੀਨਸ ਠੰਡਾ। ਹੁਣ ਕਹਿਣ ਦਾ ਮਤਲਬ ਕੀ ਹੈ ਵੀ ਜੇ ਤਾਂ ਉਹ ਥੋੜ੍ਹਾ ਜਿਹਾ ਵੱਧ ਪਾ ਦਿੰਦਾ ਕੋਲ ਹੈ ਨਾ, ਫਿਰ ਤਾਂ ਉਹ ਕਹਿੰਦਾ ਵੀ ਤੂੰ ਸੋਨਾ ਸਾੜ ਰਿਹਾ, ਅਤੇ ਜੇਕਰ ਘੱਟ ਪਾ ਦਿੰਦਾ ਫਿਰ ਕਹਿੰਦਾ ਵੀ ਮੈਨੂੰ ਸਾਰਾ ਘਰ ਠੰਡਾ ਹੋ ਗਿਆ ਵੀ ਤੂੰ ਕੋਲੇ ਪਾ ਨਹੀਂ ਰਿਹਾ। ਇਹ ਉਸ ਵੇਲੇ ਦੇ ਮੇਰੇ ਜੀਵਨ ਦੀਆਂ ਅੱਤ ਨਾ ਖੁਸ਼ ਘੜੀਆਂ ਸਨ। ਮੈਨੂੰ ਕੁਝ ਔੜਦਾ ਨਹੀਂ ਸੀ, ਮੈਂ ਆਪਣੇ ਆਪ ਨੂੰ ਮੂਰਖ ਸਮਝਣ ਲੱਗ ਪਿਆ। ਜਦੋਂ ਉਹਦੇ ਪੈਰਾਂ ਦੀ ਆਵਾਜ਼ ਮੇਰੇ ਕੰਨੀ ਪੈਂਦੀ ਮੇਰਾ ਦਿਲ ਧੜਕਣ ਲੱਗ ਪੈਂਦਾ। ਸੁਪਨੇ ਵਿੱਚ ਸੁਣਿਆ ਵੀ ਮੇਰੀ ਨੀਂਦ ਖੁੱਲ੍ਹ ਜਾਂਦੀ। ਇੰਨਾ ਹੀ ਕੰਮ ਮੈਂ ਉਹਦੀ ਧੀ ਦੀ ਕੋਠੀ ਵਿੱਚ ਕਰਦਾ ਸਾਂ, ਮਤਲਬ ਕਹਿਣਾ ਮਾਵਾਂ ਧੀਆਂ ਦੀਆਂ ਕੋਠੀਆਂ ਦੋਨਾਂ ਦੇ ਵਿੱਚ ਉਹ ਕੰਮ ਕਰਦਾ ਸੀ। ਉਹਦੇ ਇਵਜ਼ ਵਿੱਚ ਮੈਨੂੰ ਖੁਰਾਕ ਜਿੰਨੇ ਪੈਸੇ ਮਿਲ ਜਾਂਦੇ ਸਨ। ਸਵੇਰੇ ਦੁੱਧ ਰੋਟੀ ਘਰ ਹੀ ਖਾ ਕੇ ਦੁਪਹਿਰੀ ਸ਼ਾਮੀ ਕਿਸੇ ਰੈਸਟੋਰੈਂਟ ਵਿੱਚ ਮੈਂ ਗੁਜ਼ਾਰਾ ਕਰ ਲੈਂਦਾ ਸਾਂ, ਪਰ ਇਸ ਕਾਲੇ ਬੱਦਲ ਦੀ ਚਿੱਟੀ ਕੰਨੀ ਕਿੰਨਾ ਹੀ ਢੂੰਡਿਆਂ ਵੀ ਲੱਭਣ ਵਿੱਚ ਨਾ ਆਈ। ਓੜਕ ਮੈਂ ਆਖ ਦਿੱਤਾ ਕਿ ਮੈਨੂੰ ਛੁੱਟੀ ਦੇ ਦਿੱਤੀ ਜਾਵੇ, ਮਤਲਬ ਫਿਰ ਦੁਖੀ ਹੋ ਗਿਆ ਲੇਖਕ ਵੀ, ਅਤੇ ਉਹਨਾਂ ਨੂੰ ਕਹਿਤਾ ਵੀ ਮੈਂ ਤਾਂ ਹੁਣ ਕੰਮ ਨਹੀਂ ਕਰਨਾ ਤੁਹਾਡੇ ਕੋਲ, ਪਰ ਤੇਰਾ ਠੇਕਾ 9 ਮਹੀਨੇ ਦਾ ਹੈ, ਜੇ ਤੂੰ ਆਪਣਾ ਠੇਕਾ ਪੂਰਾ ਨਾ ਕੀਤਾ ਤਾਂ ਇਹ ਗੱਲ ਯਾਦ ਰੱਖੀ ਕਿ ਮੈਂ ਕਿਸੇ ਹਿੰਦੁਸਤਾਨੀ ਨੂੰ ਫਿਰ ਆਪਣੇ ਘਰ ਕੰਮ ਨਹੀਂ ਦੇਣਾ। ਮੈਨੂੰ ਖਲਾਸੀ ਨਾ ਮਿਲ ਸਕੀ, ਪਰ ਬੱਦਲ ਦੀ ਚਿੱਟੀ ਕੰਨੀ ਦਾ ਝੋਲਾ ਪੈ ਗਿਆ। ਉਹਦੀ ਧੀ ਤਾਂ ਮਾਂ ਦਾ ਹੀ ਜਵਾਨ ਰੂਪ ਸੀ, ਪਰ ਧੀ ਦਾ ਪਤੀ ਬੜਾ ਕਾਬਲ ਇੰਜੀਨੀਅਰ ਸੀ। ਕਿਸੇ ਹਾਦਸੇ ਕਰਕੇ ਉਹਦੀ ਲੱਤ ਕੱਟੀ ਗਈ ਸੀ ਅਤੇ ਸੋਟੀਆਂ ਦੀ ਮਦਦ ਦੇ ਨਾਲ ਤੁਰਦਾ ਸੀ। ਉਹਦਾ ਦਿਲ ਉਹਦੀ ਕਾਬਲੀਅਤ ਨਾਲੋਂ ਵੀ ਸੋਹਣਾ ਸੀ। ਉਹਨੂੰ ਜਦੋਂ ਪਤਾ ਲੱਗਿਆ ਕਿ ਮੈਂ ਕੰਮ ਛੱਡਣਾ ਚਾਹੁੰਦਾ ਹਾਂ ਤਾਂ ਉਹ ਮੇਰੇ ਕੋਲ ਤਹਿਖਾਨੇ ਵਿੱਚ ਆ ਗਿਆ। ਜਦੋਂ ਮੈਂ ਉਹਨਾਂ ਦੀ ਭੱਠੀ ਵਿੱਚ ਕੋਲੇ ਪਾਉਣ ਗਿਆ ਸੀ, ਮਿਸਟਰ ਸਿੰਘ ਮੈਂ ਤੁਹਾਨੂੰ ਦੱਸ ਨਹੀਂ ਸਕਿਆ, ਪਰ ਜਿਹੋ ਜਿਹਾ ਕੰਮ ਤੁਸੀਂ ਸਾਡਾ ਕੀਤਾ ਹੈ ਇਹੋ ਜਿਹਾ ਕੰਮ ਅੱਗੇ ਸਾਡਾ ਕਦੇ ਨਹੀਂ ਹੋਇਆ। ਪਰ ਤੁਹਾਡੀ ਪਤਨੀ ਦੇ ਰਵੱਈਏ ਤੋਂ ਤਾਂ ਮੈਂ ਇਹੀ ਜਾਣਿਆ ਕਿ ਮੈਂ ਇੱਥੇ ਵੀ ਕੋਈ ਤਸੱਲੀ ਨਹੀਂ ਦੇ ਰਿਹਾ। ਨਹੀਂ, ਉਹ ਤੁਹਾਨੂੰ ਸ਼ਾਇਦ ਠੀਕ ਤਰ੍ਹਾਂ ਸਮਝ ਆ ਨਹੀਂ ਸਕੇ, ਅਤੇ ਉਹ ਮੇਜ਼ ਉੱਤੇ ਮੇਰੇ ਲਈ ਲਿਆਉਂਦੀ ਹੋਈ ਆਈਸਕ੍ਰੀਮ ਦੀ ਪਲੇਟ ਚੁੱਕ ਲਿਆ। ਜਾਪਦਾ ਸੀ ਉਹ ਵੀ ਆਪਣੀ ਪਤਨੀ ਕੋਲੋਂ ਮੇਰੇ ਨਾਲੋਂ ਘੱਟ ਨਹੀਂ ਸੀ ਡਰਦਾ, ਉਹਨੂੰ ਮੇਰੇ ਨਾਲ ਇੱਕ ਸਾਥ ਜਿਹਾ ਜਾਪਣ ਲੱਗ ਪਿਆ ਸੀ। ਕੋਈ ਨਾ ਕੋਈ ਚੀਜ਼ ਮੇਰੇ ਖਾਣ ਲਈ ਉਹ ਰੋਜ਼ ਲੈ ਕੇ ਆਉਂਦਾ, ਅਤੇ ਜੇ ਉਹਦੀ ਪਤਨੀ ਵੇਖ ਲੈਂਦੀ ਤਾਂ ਉਹ ਝੇਂਪ ਜਾਂਦਾ। ਹੁਣ ਕਹਿਣ ਦਾ ਭਾਵ ਕੀ ਹੈਗਾ, ਇੱਥੇ ਵੀ ਲੇਖਕ ਨੂੰ ਇੱਕ ਸਾਥੀ ਲੱਭ ਪਿਆ, ਅਤੇ ਜਿਹੜਾ ਉਹਦੀ ਇਸ ਦੁੱਖ ਭਰੀ ਅਵਸਥਾ ਦੇ ਵਿੱਚ ਉਹਦੀ ਤਾਰੀਫ ਕਰਨ ਲੱਗ ਪਿਆ, ਫਿਰ ਲੇਖਕ ਨੂੰ ਜਿਹੜਾ ਹੈ ਆਪਣਾ ਕੰਮ ਸੌਖਾ ਲੱਗਣ ਲੱਗ ਪਿਆ, ਯਾਨੀ ਫਿਰ ਉਹ ਥੋੜ੍ਹਾ ਜਿਹਾ ਖੁਸ਼ੀ ਦੇ ਨਾਲ ਕੰਮ ਕਰਨ ਲੱਗ ਪਿਆ। ਮਧੂਛੱਤੇ ਵਰਗੀ ਜ਼ਿੰਦਗੀ, ਐਨ ਆਰਥਰ ਵਿੱਚ ਸੱਚੀ ਮੁੱਚੀ ਮਧੂਛੱਤੇ ਵਰਗਾ ਜੀਵਨ ਸੀ। ਹੁਣ ਮਧੂਛੱਤਾ ਕੀ ਹੁੰਦਾ ਵੀ ਆਪਣੀ ਤੁਸੀਂ ਦੇਖਿਆ ਹੋਣਾ ਵੀ ਆਹ ਮਧੂ ਮੱਖੀਆਂ ਦਾ ਛੱਤਾ ਹੁੰਦਾ, ਵੀ ਮੱਖੀਆਂ ਹਰ ਸਮੇਂ ਸ਼ਹਿਦ ਇਕੱਠਾ ਕਰਦੀਆਂ ਨੇ ਅਤੇ ਸ਼ਹਿਦ ਜਮ੍ਹਾਂ ਕਰੀ ਜਾਂਦੀਆਂ ਨੇ, ਹੈ ਨਾ, ਵੀ ਮਤਲਬ ਦਿਨ ਰਾਤ ਉਹ ਮਿਹਨਤ ਕਰਦੀਆਂ ਨੇ, ਅਤੇ ਇਸ ਤਰ੍ਹਾਂ ਲੇਖਕ ਨੂੰ ਲੱਗਦਾ ਵੀ ਜਿਹੜਾ ਉਸ ਥਾਂ 'ਤੇ ਉਹਨੇ ਜਿਹੜਾ ਜੀਵਨ ਬਿਤਾਇਆ ਉਹ ਮਧੂਛੱਤੇ ਵਰਗਾ ਸੀ। ਪ੍ਰੋਫੈਸਰਾਂ ਦੇ ਵਿਦਿਆਰਥੀਆਂ ਦਾ ਇੱਕ ਮਿੰਟ ਭਰਿਆ ਰਹਿੰਦਾ ਸੀ, ਕਾਲਜ ਦੇ ਲੈਕਚਰ ਮੁਕਾ ਕੇ ਘਰ ਦੀ ਤਿਆਰੀ ਕਰਨੀ ਅਤੇ ਫਿਰ ਗੁਜ਼ਾਰੇ ਲਈ ਕੋਈ ਨਾ ਕੋਈ ਕੰਮ ਕਰਨਾ। 80% ਵਿਦਿਆਰਥੀ ਆਪਣਾ ਖਰਚ ਆਪ ਕਮਾ ਕੇ ਪੜ੍ਹਦੇ ਸਨ। ਵਿਦਿਆਰਥੀ ਯੂਨੀਅਨ ਵੱਲੋਂ ਕਈ ਕੰਮ ਜਾਰੀ ਸਨ ਜਿਨ੍ਹਾਂ ਦੀ ਲੱਖਾਂ ਰੁਪਈਏ ਸਾਲਾਨਾ ਆਮਦਨ ਸੀ। ਇੱਕ ਰੋਜ਼ਾਨਾ ਅਖਬਾਰ ਨਿਕਲਦਾ ਸੀ, ਕੋਈ ਮਾਸਿਕ ਅਤੇ ਕੋਈ ਸਪਤਾਹਿਕ ਰਸਾਲੇ ਨਿਕਲਦੇ ਸਨ। ਯੂਨੀਅਨ ਦਾ ਆਪਣਾ ਹੀ ਪ੍ਰੈਸ ਸੀ, ਕਰੋੜਾਂ ਰੁਪਈਆਂ ਦਾ ਸਰਮਾਇਆ ਯੂਨੀਅਨ ਦੀ ਆਪਣੀ ਮਾਲਕੀ ਸੀ। ਹਜ਼ਾਰਾਂ ਵਿਦਿਆਰਥੀ ਇਹਨਾਂ ਕੰਮਾਂ ਉੱਤੇ ਲੱਗੇ ਹੋਏ ਸਨ ਅਤੇ ਹਜ਼ਾਰਾਂ ਹੀ ਹਸਪਤਾਲਾਂ, ਹੋਟਲਾਂ, ਰੈਸਟੋਰੈਂਟਾਂ, ਪ੍ਰਾਈਵੇਟ ਘਰਾਂ ਵਿੱਚ ਕੰਮ ਕਰਦੇ ਸੀ। ਮੇਰੇ ਉੱਤੇ ਪ੍ਰੋਫੈਸਰ ਰਿਗਜ਼ ਦੀ ਖਾਸ ਕਿਰਪਾ ਸੀ, ਇਸ ਲਈ 64 ਸਾਲਾਂ ਦਾ ਕੋਰਸ ਮੈਂ 2 ਸਾਲਾਂ ਵਿੱਚ ਇਸੇ ਤਰ੍ਹਾਂ ਪੂਰਾ ਕੀਤਾ। ਔਸਤ ਵਿਦਿਆਰਥੀਆਂ ਨੂੰ 13 ਲੈਕਚਰ ਹਫ਼ਤੇ 'ਚ ਦੇ ਦਿੱਤੇ ਜਾਂਦੇ ਸਨ। ਮੈਨੂੰ ਮੇਰੀ ਮੰਗ 'ਤੇ ਪ੍ਰੋਫੈਸਰ ਰਿਗਜ਼ ਦੀ ਸਿਫਾਰਿਸ਼ ਉੱਤੇ 19 ਲੈਕਚਰ ਦੇਣੇ ਯੂਨੀਵਰਸਿਟੀ ਨੇ ਪ੍ਰਵਾਨ ਕਰ ਲਿਆ।
ਯੂਨੀਵਰਸਿਟੀ ਸਵੇਰੇ 8 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਖੁੱਲ੍ਹੀ ਰਹਿੰਦੀ ਸੀ। ਇੱਕ ਮਜ਼ਮੂਨ ਵੱਖਰੇ ਵੱਖਰੇ ਪ੍ਰੋਫੈਸਰ ਵੱਖਰੇ ਘੰਟਿਆਂ ਉੱਤੇ ਪੜ੍ਹਾਉਂਦੇ ਸਨ। ਆਪਣੀ ਸਹੂਲਤ ਅਤੇ ਯੋਗਤਾ ਅਨੁਸਾਰ ਵਿਦਿਆਰਥੀ ਆਪਣੇ ਲੈਕਚਰ ਚੁਣ ਲੈਂਦਾ ਸੀ। ਇਸ ਤਰ੍ਹਾਂ 3 ਸਾਲਾਂ ਦਾ ਕੰਮ ਮੈਂ 2 ਸਾਲਾਂ ਵਿੱਚ ਮੁਕਾਇਆ। 2 ਵਰ੍ਹਿਆਂ ਵਿੱਚ 2 ਵਾਰੀ ਹੁਨਾਲੇ ਦੀਆਂ ਛੁੱਟੀਆਂ ਹੋਈਆਂ। ਇਹਨਾਂ ਛੁੱਟੀਆਂ ਵਿੱਚ ਵੀ ਯੂਨੀਵਰਸਿਟੀ ਕੰਮ ਕਰਦੀ ਰਹਿੰਦੀ ਹੈ। ਮੈਂ ਕੋਈ ਛੁੱਟੀ ਨਾ ਲਈ। ਹੁਨਾਲੇ ਦੀਆਂ 2 ਟਰਮਾਂ ਮੈਂ ਪੜ੍ਹਾਈ ਕੀਤੀ ਅਤੇ 4th ਸਾਲ ਦਾ ਕੰਮ ਵੀ ਮੁਕਾ ਲਿਆ। ਜੂੜੇ ਕੰਮ ਲੈਣ ਵਿੱਚ ਇਹ ਇੱਕ ਸਮੇਂ ਇਹ ਦਿੱਕਤ ਆ ਗਈ ਕਿ ਇੱਕੋ ਸਮੇਂ 2 ਮਜ਼ਮੂਨਾਂ ਦੇ ਇਮਤਿਹਾਨ ਆ ਗਏ। ਇਹਦਾ ਹੱਲ ਮੈਂ ਇਹ ਤਜਵੀਜ਼ ਕੀਤਾ ਕਿ 1 ਮਜ਼ਮੂਨ ਦਾ ਪਰਚਾ ਜਦੋਂ 8 ਤੋਂ 12 ਤੱਕ ਖਤਮ ਹੋ ਜਾਵੇ ਤਾਂ ਉਹਦੇ ਮੁੱਕਦਿਆਂ ਹੀ ਉਹ ਪਰਚਾ ਮੈਨੂੰ ਦੇ ਦਿੱਤਾ ਜਾਵੇ ਜਿਹੜਾ ਮੇਰੇ ਸਾਥੀਆਂ ਨੇ ਕਰ ਲਿਆ ਹੋਵੇਗਾ ਪਰ ਮੈਂ ਅਜੇ ਵੇਖਿਆ ਨਹੀਂ ਹੋਵੇਗਾ। ਪ੍ਰੋਫੈਸਰਾਂ ਨੇ ਮੇਰੀ ਤਜਵੀਜ਼ ਉੱਤੇ ਹੈਰਾਨੀ ਜ਼ਾਹਰ ਕੀਤੀ। ਤੁਸੀਂ ਕਿਉਂ ਲਗਾਤਾਰ 8 ਘੰਟੇ ਕੰਮ ਕਰੋ? ਤੁਸੀਂ ਰੋਟੀ ਖਾ ਕੇ ਥੋੜ੍ਹਾ ਆਰਾਮ ਕਰਕੇ 1 ਵਜੇ ਡੀਨ ਦੇ ਦਫ਼ਤਰ ਵਿੱਚ ਆ ਕੇ ਪਰਚਾ ਕਰ ਦੇਣਾ। ਅਤੇ ਉਹਨਾਂ ਨਾਲੋਂ ਬਹੁਤੀ ਹੈਰਾਨੀ ਮੈਨੂੰ ਉਦੋਂ ਹੋਈ ਜਦੋਂ 12 ਵਜੇ ਇੱਕ ਪ੍ਰੋਫੈਸਰ ਨੇ ਹੋ ਚੁੱਕਾ ਪਰਚਾ ਮੇਰੇ ਹੱਥ ਵਿੱਚ ਲਿਆ ਫੜਾਇਆ, ਜੇਬ ਵਿੱਚ ਪਾ ਕੇ ਖਾਣਾ ਖਾਣ ਚਲਿਆ ਗਿਆ। ਮੈਨੂੰ ਆਪਣੇ ਦੇਸ਼ ਦੇ ਇਮਤਿਹਾਨ ਯਾਦ ਆ ਰਹੇ ਸਨ ਜਿੱਥੇ ਵਿਦਿਆਰਥੀਆਂ ਨੂੰ ਕਈ ਵਾਰ ਫਲ ਵੀ ਬਾਹਰੋਂ ਅੰਦਰ ਨਹੀਂ ਸੀ ਜਾਣ ਦਿੱਤਾ ਜਾਂਦਾ ਕਿਉਂਕਿ ਸੰਤਰੇ ਦੇ ਛਿੱਲਣਾਂ ਵਿੱਚ ਸਵਾਲਾਂ ਦੇ ਜਵਾਬ ਭੇਜੇ ਫੜੇ ਗਏ ਸਨ। ਕਿੱਡਾ ਭਰੋਸਾ! ਮੈਂ ਦਿਲ ਵਿੱਚ ਆਖਾਂ, ਮੇਰੀ ਜੇਬ ਵਿੱਚ ਪਏ ਪਰਚੇ ਦੇ ਸਵਾਲ ਮੇਰੀ ਹਿੱਕ ਨਾਲ ਖੁਤਰ ਖੁਤਰ ਕਰ ਰਹੇ ਸਨ, ਪਰ 1 ਵਜੇ ਤੋਂ ਪਹਿਲਾਂ ਉਸ ਪਰਚੇ ਦੀ ਤਹਿ ਖੋਲ੍ਹਣਾ ਵੀ ਮੈਨੂੰ ਭਰੋਸੇ ਦਾ ਉਲੰਘਣ ਜਾਪਦਾ ਸੀ। ਇਹਨੂੰ ਉੱਥੇ ਓਨਰ ਸਿਸਟਮ ਆਖਿਆ ਜਾਂਦਾ ਹੈ। ਇਮਤਿਹਾਨ ਕਮਰੇ ਵਿੱਚ ਸੁਪਰਵਾਈਜ਼ਰ ਨਹੀਂ ਹੁੰਦਾ। ਜੇ ਕੋਈ ਪ੍ਰੋਫੈਸਰ ਪਰਚਾ ਵੰਡ ਕੇ ਬਹੁਤਾ ਚਿਰ ਕਮਰੇ ਵਿੱਚ ਅਟਕਿਆ ਰਹੇ ਤਾਂ ਵਿਦਿਆਰਥੀ ਸੁਣੌਤਾਂ ਸੁੱਟ ਕੇ ਚਲੇ ਜਾਣ ਲਈ ਉਹਨੂੰ ਮਜਬੂਰ ਕਰ ਦਿੰਦੇ ਨੇ। ਜੇ ਕੋਈ ਨਕਲ ਕਰਨ ਬਾਰੇ ਸ਼ਿਕਾਇਤ ਹੋਵੇ ਤਾਂ ਉਸ ਸ਼ਿਕਾਇਤ ਉੱਤੇ ਫੈਸਲਾ ਫੈਕਲਟੀ ਨਹੀਂ ਦਿੰਦੀ, ਵਿਦਿਆਰਥੀ ਕਮਿਸ਼ਨ ਦਿੰਦੀ ਹੈ। ਓਨਰ ਸਿਸਟਮ ਦੇ ਅਧੀਨ ਹਰੇਕ ਵਿਦਿਆਰਥੀ ਇੱਕ ਦੂਜੇ ਦੇ ਅਖਲਾਕ ਦਾ ਜ਼ਿੰਮੇਵਾਰ ਹੁੰਦਾ ਹੈ। ਕਹਿਣ ਦਾ ਭਾਵ ਵੀ ਨਕਲ ਨਹੀਂ ਸੀ ਉੱਥੇ ਕੀਤੀ ਜਾਂਦੀ ਅਤੇ ਸਾਰੇ ਲੋਕ ਓਨੈਸਟਲੀ ਪੜ੍ਹਦੇ ਸੀਗੇ ਅਤੇ ਉੱਥੇ ਪ੍ਰੋਫੈਸਰ ਵੀ ਬਹੁਤੀ ਦੇਰ ਸੁਪਰਵਿਜ਼ਨ ਨਹੀਂ ਸੀ ਕਰਦੇ। ਪਹਿਲੇ ਸਾਲ ਦੇ ਵਿਦਿਆਰਥੀਆਂ ਦੀ ਸੁਧਾਈ ਇੱਕ ਗੱਲ ਮੈਨੂੰ ਉਦੋਂ ਬੜੀ ਹੀ ਅਨੋਖੀ ਲੱਗੀ ਸੀ ਪਰ ਹੁਣ ਮੈਂ ਉਹਦੇ ਅਰਥ ਚੰਗੀ ਤਰ੍ਹਾਂ ਸਮਝ ਲਏ ਸਨ। ਪਹਿਲੇ ਸਾਲ ਦੇ ਵਿਦਿਆਰਥੀਆਂ ਨਾਲ ਬੜਾ ਖਰਵਾ ਸਲੂਕ ਕੀਤਾ ਜਾਂਦਾ ਸੀ, ਫੈਕਲਟੀ ਵੱਲੋਂ ਨਹੀਂ। ਵਿਦਿਆਰਥੀ ਸ਼ੂਕੇ ਵਾਂਗ ਕੇ ਕੱਪੜੇ ਨਹੀਂ ਸੀ ਪਾਉਂਦੇ। ਉਹਨਾਂ ਨੂੰ ਇੱਕ ਭੈੜੀ ਜਿਹੀ ਟੋਪੀ ਸਿਰ ਉੱਤੇ ਰੱਖਣ ਦੀ ਤਾੜਨਾ ਹੁੰਦੀ ਸੀ ਤਾਂ ਜੋ ਉਹ ਦੂਰੇ ਪਛਾਣੇ ਜਾਣ। ਇਸ ਟੋਪੀ ਵਾਲੇ ਨੂੰ ਹਮੇਸ਼ਾ ਆਪਣੇ ਤੋਂ ਵਡੇਰੀ ਜਮਾਤ ਵਾਲੇ ਨੂੰ ਸਲਾਮ ਕਰਨੀ ਅਤੇ ਪਹਿਲ ਦੇਣੀ ਪੈਂਦੀ ਸੀ। ਸਾਲ ਮੁੱਕਣ ਤੋਂ ਪਹਿਲਾਂ ਜਿਹੜੇ ਮੁੰਡੇ ਆਕੜ ਖਾਨ ਗਿਣੇ ਜਾਂਦੇ ਸਨ ਉਹਨਾਂ ਨੂੰ ਰੈਗ ਕੀਤਾ ਜਾਂਦਾ ਸੀ। ਰੈਗ ਦਾ ਅਰਥ ਸੋਧਿਆ ਜਾਣਾ ਹੈ। ਸੁੱਧਣ ਦੇ ਕਈ ਢੰਗ ਵਰਤੇ ਜਾਂਦੇ ਸਨ, ਕੱਪੜੇ ਲਾ ਕੇ ਦਰਿਆ ਵਿੱਚ ਗੋਤੇ ਦੇਣੇ, ਠੋਕਾ ਠਾਕੀ ਕਰਨੀ। ਜਦੋਂ ਸਭ ਆਕੜ ਖਾਨ ਸੋਧੇ ਜਾਂਦੇ ਤਾਂ ਇੱਕ ਸ਼ਾਮ ਖੁੱਲ੍ਹਾ ਜਲਸਾ ਕੀਤਾ ਜਾਂਦਾ। ਉਹਦੇ ਵਿੱਚ ਕਿਸੇ ਆਕੜ ਖਾਨ ਦੀ ਨਿੰਦਿਆ ਅਤੇ ਕਿਸੇ ਸਾਊ ਦੀ ਪ੍ਰਸ਼ੰਸਾ ਕੀਤੀ ਜਾਂਦੀ ਅਤੇ ਸ਼ੁਰੂ ਸਾਲਿਆਂ ਦੀਆਂ ਟੋਪੀਆਂ ਨੂੰ ਅੱਗ ਦੇ ਢੇਰ ਵਿੱਚ ਸੁੱਟ ਜਾਂਦਾ ਅਤੇ ਉਹਨਾਂ ਨੂੰ ਦੂਜੇ ਸਾਲਾਂ ਹੋਣ ਦੀ ਪਦਵੀ ਦਿੱਤੀ ਜਾਂਦੀ ਸੀ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਪਹਿਲੇ ਸਾਲ ਵਾਲੇ ਵਿਦਿਆਰਥੀਆਂ ਨੂੰ ਤੰਗ ਕੀਤਾ ਜਾਂਦਾ ਸੀ ਅਤੇ ਉਹਨਾਂ ਦੀ ਸਾਰੀ ਆਕੜ ਕੱਢ ਦਿੱਤੀ ਜਾਂਦੀ ਸੀਗੀ ਅਤੇ ਫਿਰ ਜਦੋਂ ਅਖੀਰ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਪਦਵੀ 2 ਸਾਲਾਂ ਦੀ ਦਿੱਤੀ ਜਾਂਦੀ ਸੀ। ਫਿਰ ਉਹ ਜਿਹੜੀ ਟੋਪੀ ਦਿੱਤੀ ਜਾਂਦੀ ਸੀ ਪਹਿਲੇ ਸਾਲ ਦੇ 'ਚ ਉਹਨਾਂ ਕੋਲ ਲੈ ਕੇ ਅੱਗ ਵਿੱਚ ਸਾੜ ਦਿੱਤੀ ਜਾਂਦੀ ਸੀ। ਇਹਦੇ ਵਿੱਚ ਜ਼ਿੰਦਗੀ ਦਾ ਬੜਾ ਲੋੜੀਂਦਾ ਸਬਕ ਹੈ। ਸਾਡੇ ਵਿੱਚੋਂ ਕਈਆਂ ਨੂੰ ਸਾਥੀਆਂ ਦੀਆਂ ਚੋਬਾਂ ਸਹਾਰਨ ਦਾ ਅਭਿਆਸ ਨਹੀਂ ਹੁੰਦਾ ਅਤੇ ਕਈਆਂ ਨੂੰ ਜ਼ਿੰਦਗੀ ਦਾ ਸਲੂਕ ਐਡਾ ਉੱਪਰਾ ਦਿਸਦਾ ਹੈ ਕਿ ਉਹ ਪਾਗਲ ਹੋ ਜਾਂਦੇ ਹਨ। ਪਰ ਜਿਹੜਾ ਕੋਈ ਕਿਸੇ ਅਮਰੀਕਨ ਯੂਨੀਵਰਸਿਟੀ ਵਿੱਚ 1 ਵਰ੍ਹਾ ਪਹਿਲੇ ਸਾਲਾਂ ਰਹਿ ਚੁੱਕਾ ਹੋਵੇਗਾ ਉਹ ਜ਼ਿੰਦਗੀ ਦੇ ਥਪੇੜਿਆਂ ਲਈ ਪੱਕਾ ਹੋ ਜਾਂਦਾ ਹੈ। ਹੁਣ ਇੱਥੇ ਬੜੀ ਇੰਪੋਰਟੈਂਟ ਗੱਲ ਕਹੀ ਹੈਗੀ ਹੈ ਲੇਖਕ ਨੇ ਵੀ ਜਿਹੜਾ ਮਨੁੱਖ ਦਾ ਸੁਭਾਅ ਹੈ ਉਹ ਕਦੇ ਵੀ
ਵਿਰੋਧਤਾ ਜਾਂ ਟੋਕਾ ਟਿੱਪਣੀ ਸਹਾਰ ਨਹੀਂ ਸਕਦਾ। ਪਰ ਇੱਥੇ ਉਹਨਾਂ ਨੂੰ ਪੜ੍ਹਦਿਆਂ ਹੋਇਆਂ ਪਹਿਲੇ ਸਾਲ ਦੇ ਵਿੱਚ ਟੋਕਾ ਟਿੱਪਣੀ ਜਿਹੜੀ ਹੈਗੀ ਆ ਸਹਾਰਨੀ ਪੈਂਦੀ ਹੈ, ਅਤੇ ਇਹਦੇ ਨਾਲ ਲੇਖਕ ਕਹਿੰਦਾ ਹੈਗਾ ਵੀ ਉਹ ਬੰਦਾ ਪੱਕਾ ਹੋ ਜਾਂਦਾ ਹੈ, ਸਿਆਣਪ ਆ ਜਾਂਦੀ ਹੈਗੀ ਉਹਦੇ ਕੋਲ। ਮੈਂ ਸਿਫਾਰਿਸ਼ ਕਰਾਂਗਾ ਕਿ ਸਾਡੇ ਕਾਲਜਾਂ ਵਿੱਚ ਵੀ ਵਿਦਿਆਰਥੀ ਯੂਨੀਅਨ ਦੀ ਨਿਗਰਾਨੀ ਹੇਠਾਂ ਇਹ ਲੋੜੀਂਦਾ ਸਬਕ ਸ਼ੁਰੂ ਸਾਲਿਆਂ ਨੂੰ ਦਿੱਤਾ ਜਾਵੇ। ਇੱਥੋਂ ਕਈ ਸ਼ੁਰੂ ਸਾਲੇ ਚੌਥੇ ਸਾਲ ਨਾਲੋਂ ਵੀ ਵੱਧ ਚੜ੍ਹ ਕੇ ਸ਼ੌਕੀਨੀ ਕਰਦੇ ਨੇ। ਇਹ ਸ਼ੌਕੀਨੀ ਘਾਟੇਬੰਦੀ ਹੁੰਦੀ ਹੈ। ਹੁਣ ਇਹਦਾ ਮਤਲਬ ਕੀ ਹੈ, ਕਾਰਨ ਕੀ ਹੈ, ਲੇਖਕ ਕਿਉਂ ਆਉਂਦਾ ਵੀ ਸਾਡੇ ਕਾਲਜਾਂ 'ਚ ਵੀ ਅਜਿਹਾ ਹੋਣਾ ਚਾਹੀਦਾ, ਪਰ ਹੋਣਾ ਕੀ ਚਾਹੀਦਾ ਹੈ ਵੀ ਇਹ ਵਿਦਿਆਰਥੀ ਯੂਨੀਅਨ ਦੀ ਨਿਗਰਾਨੀ 'ਚ ਹੋਣਾ ਚਾਹੀਦਾ ਹੈ। ਕਾਰਨ ਕੀ, ਉਹ ਕਹਿੰਦਾ ਵੀ ਜਿਹੜੇ ਪਹਿਲੇ ਸਾਲ ਵਾਲੇ ਹੁੰਦੇ ਨੇ ਵੀ ਉਹ ਚੌਥੇ ਸਾਲ ਵਾਲੇ ਨਾਲੋਂ ਵੀ ਵੱਧ ਸ਼ੌਕੀਨੀਆਂ ਕਰਦੇ ਨੇ। ਫਿਰ ਇਹਦੇ ਨਾਲ ਕੀ ਹੁੰਦਾ, ਉਹਨਾਂ ਦਾ ਸਾਰਾ ਧਿਆਨ ਆਪਣੇ ਪਹਿਰਾਵੇ ਉੱਤੇ ਜਾਂਦਾ ਹੈ ਅਤੇ ਉਹ ਪੜ੍ਹਾਈ ਵੱਲੋਂ ਲਾਪਰਵਾਹ ਹੋ ਜਾਂਦੇ ਨੇ। ਸਿਰਫ ਸ਼ੌਕੀਨੀ ਲਾਉਣੀ ਹੀ ਉਹ ਆਪਣਾ ਮਕਸਦ ਸਮਝਦੇ ਨੇ ਵੀ ਕਾਲਜ ਜਾਣ ਦਾ, ਠੀਕ ਹੈ। ਉੱਥੇ ਕਿਸੇ ਪ੍ਰੋਫੈਸਰ ਦੇ ਪੁੱਤਰ ਦਾ ਵੀ ਲਿਹਾਜ਼ ਨਹੀਂ ਕੀਤਾ ਜਾਂਦਾ। ਇੱਕ ਪ੍ਰੋਫੈਸਰ ਹਿੰਦੁਸਤਾਨ ਹੋ ਕੇ ਆਇਆ, ਇਹਦੀ ਆਕੜ ਅੰਗਰੇਜ਼ਾਂ ਵਰਗੀ ਹੋ ਗਈ। ਉਸਨੇ ਨੋਟਿਸ ਦਿੱਤਾ ਕਿ ਉਹਦੇ ਪੁੱਤਰ ਨੂੰ ਕੋਈ ਰੈਗ ਨਾ ਕਰੇ। ਮੁੰਡਿਆਂ ਨੇ ਗੁੱਸਾ ਖਾ ਕੇ ਉਹਨੂੰ ਹੋਰ ਵੀ ਵਧੇਰੇ ਸੋਧਿਆ। ਪ੍ਰੋਫੈਸਰ ਨੇ ਚੀਕ ਚਿਹਾੜਾ ਪਾਇਆ, ਮੁੰਡਿਆਂ ਨੇ ਉਹਦੇ ਪੁੱਤਰ ਨੂੰ ਯੂਨੀਅਨ ਵਿੱਚੋਂ ਕੱਢ ਦਿੱਤਾ। ਉੱਥੇ ਸਾਥੀਆਂ ਵਿੱਚੋਂ ਕੱਢੇ ਜਾਣਾ ਜ਼ਿੰਦਗੀ ਵਿੱਚੋਂ ਕੱਢੇ ਜਾਣ ਦੇ ਬਰਾਬਰ ਜਾਪਦਾ ਹੈ। ਮੁੰਡਾ ਹਾੜੇ ਕੱਢਣ ਲੱਗ ਪਿਆ। ਸ਼ੁਰੂ ਸਾਲਿਆਂ ਵਿੱਚ ਨਾਲ ਇਹ ਸਲੂਕ ਇੱਕ ਟੀਕੇ ਦਾ ਕੰਮ ਕਰਦਾ ਹੈ, ਜ਼ਿੰਦਗੀ ਦੀਆਂ ਬੇਸ਼ੁਮਾਰ ਹੇਠੀਆਂ ਸਹਾਰਨ ਦੀ ਸ਼ਕਤੀ ਦਿੰਦਾ ਹੈ, ਆਉਣ ਵਾਲੀਆਂ ਰੜਕਾਂ ਲਈ ਉਹਨੂੰ ਤਿਆਰ ਕਰਦਾ ਹੈ। ਹੁਣ ਇੱਥੇ ਲੇਖਕ ਬੜੀ ਇੱਕ ਗੱਲ ਮਹੱਤਵਪੂਰਨ ਗੱਲ ਕਹਿ ਰਿਹਾ ਹੈਗਾ ਵੀ ਇਹਦੇ ਨਾਲ ਕੀ ਹੈ, ਮਨੁੱਖ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਹੈ ਵਿਦਿਆਰਥੀ ਹੈ ਜਿਹੜਾ ਉਹ ਬੜੀ ਚੰਗੀ ਤਰ੍ਹਾਂ ਤਿਆਰ ਹੋ ਜਾਂਦਾ ਹੈ, ਪੱਕ ਜਾਂਦਾ ਹੈਗਾ। ਉਹਨੂੰ ਦੂਜਿਆਂ ਦੀ ਜਿਹੜੀ ਹੈ ਨੋਕ ਝੋਕ ਜਾਂ ਉਹਨਾਂ ਦੀ ਝਿੜਕ ਸਹਿ ਸਕਣ ਦੀ ਜਿਹੜੀ ਉਹਨਾਂ ਦੇ ਵਿੱਚ ਪਾਵਰ ਆ ਜਾਂਦੀ ਹੈਗੀ ਹੈ ਲੇਖਕ ਦੇ ਵਿਚਾਰ ਅਨੁਸਾਰ, ਵੀ ਜਿਹੜਾ ਹੈਗਾ ਵੀ ਇੱਕ ਟੀਕੇ ਦਾ ਕੰਮ ਕਰਦਾ ਹੈ ਸਲੂਕ ਉਹਨਾਂ ਲਈ। ਦੋ ਮੁਲਾਕਾਤਾਂ, ਸਾਡੇ ਇੱਕ ਪ੍ਰੋਫੈਸਰ ਸਾਂਡਰਸ ਸਨ, ਉਹਨਾਂ ਦੇ ਪਿਤਾ ਦੀ ਇੱਕ ਕਿਤਾਬ ਦੀ ਬੜੀ ਚਰਚਾ ਹੋਈ ਸੀ। ਇਹ ਕਿਤਾਬ ਅੰਗਰੇਜ਼ਾਂ ਨੇ ਹਿੰਦੁਸਤਾਨ ਵਿੱਚ ਵਰਜ ਵੀ ਦਿੱਤੀ ਸੀ, ਵਰਜ ਦਿੱਤਾ ਮਤਲਬ ਪਾਬੰਦੀ ਲਾ ਦੇਣਾ। ਇਹਦਾ ਨਾਂ ਸੀ ਇੰਡੀਆ ਇਨ ਬੌਂਡੇਜ਼। ਬਜ਼ੁਰਗ ਸਾਂਡਰਸ ਨੇ ਸਾਨੂੰ ਹਿੰਦੁਸਤਾਨ ਮੁੰਡਿਆਂ ਨੂੰ ਘਰ ਬੁਲਾਇਆ, ਖਾਣਾ ਦਿੱਤਾ ਅਤੇ ਹਿੰਦੁਸਤਾਨ ਦੀ ਆਜ਼ਾਦੀ ਨਾਲ ਬੇਅੰਤ ਹਮਦਰਦੀ ਪ੍ਰਗਟ ਕੀਤੀ। ਇਸ ਕਿਸਮ ਦੇ ਪਿਆਰੇ ਇਨਸਾਨ ਉਸ ਸਮੇਂ ਵਿੱਚ ਅਨੇਕਾਂ ਹੀ ਸਨ। ਸ਼੍ਰੀਨਿਵਾਸ ਸ਼ਾਸਤਰੀ ਉਨੇ ਦਿਨੀ ਅਮਰੀਕਾ ਆਏ, ਸਾਡੀ ਯੂਨੀਵਰਸਿਟੀ ਨੇ ਉਹਨਾਂ ਨੂੰ ਬੁਲਾਇਆ। ਕਈ ਹਜ਼ਾਰਾਂ ਸਰੋਤੇ ਆਡੀਟੋਰੀਅਮ ਵਿੱਚ ਇਕੱਠੇ ਹੋਏ। ਉਹ ਯੁੱਗ ਗਾਂਧੀ ਜੀ ਦਾ ਸੀ, ਨੌਜਵਾਨਾਂ ਉੱਤੇ ਗਾਂਧੀ ਜੀ ਦਾ ਪ੍ਰਭਾਵ ਇੰਨਾ ਸੀ ਕਿ ਬਰਤਾਨਵੀ ਸਰਕਾਰ ਨਾਲ ਕਿਸੇ ਕਿਸਮ ਦਾ ਤਾਲਮੇਲ ਰੱਖਣ ਵਾਲਾ ਆਦਮੀ ਭਾਵੇਂ ਸ਼੍ਰੀਨਿਵਾਸ ਸ਼ਾਸਤਰੀ ਜਿੱਡਾ ਹੀ ਸਵਕਤਾ ਹੋਵੇ ਪ੍ਰਵਾਨ ਨਹੀਂ ਸੀ। ਸਾਡੇ ਹਿੰਦੁਸਤਾਨ ਕਲੱਬ ਨੇ ਅਪ੍ਰਸ਼ੰਸਾ ਦਾ ਇੱਕ ਖਤ ਲਿਖਿਆ, ਪਰ ਪ੍ਰੈਸ ਵਿੱਚ ਦੇਣ ਦੀ ਥਾਂ ਇਹੀ ਤਜਵੀਜ਼ ਹੋਈ ਕਿ ਮੈਂ ਆਡੀਟੋਰੀਅਮ ਵਿੱਚ ਉਹਨਾਂ ਦੇ ਬੋਲਣ ਤੋਂ ਪਹਿਲਾਂ ਉਹਨਾਂ ਨੂੰ ਫੜਾ ਆਵਾਂ। ਬੜੇ ਸਤਿਕਾਰ ਨਾਲ ਇਹ ਖਤ ਮੈਥੋਂ ਲੈ ਕੇ ਉਹਨਾਂ ਨੇ ਜੇਬ ਵਿੱਚ ਪਾ ਲਿਆ। ਉਹਨਾਂ ਦਾ ਲੈਕਚਰ ਬੜਾ ਕਾਮਯਾਬ ਸੀ, ਅਮਰੀਕਨ ਉਹਨਾਂ ਦੀ ਸ਼ਬਦ ਚੋਣ ਅਤੇ ਅਦਾਇਗੀ ਉੱਤੇ ਆਸ਼ਾ ਇਸ਼ਕਾਰ ਉੱਠੇ। ਦੂਜੇ ਦਿਨ ਸਾਡੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਜਮਾਤ ਵਿੱਚ ਆਖਿਆ, ਇਹੋ ਜਿਹੇ ਜਵਾਨ ਮੈਂ ਕਦੇ ਕਿਸੇ ਕੋਲੋਂ ਨਹੀਂ ਸੁਣੀ, ਇਹ ਜਵਾਨ ਪ੍ਰਧਾਨ ਲਿੰਕਲ ਹੀ ਬੋਲ ਗਿਆ ਹੈ। ਪਰ ਮੈਨੂੰ ਯਾਦ ਹੈ ਇੰਨੀ ਕਾਮਯਾਬੀ ਵੀ ਸ਼ਾਸਤਰੀ ਜੀ ਦੇ ਚਿਹਰੇ ਉੱਤੇ ਪੂਰਾ ਚੈਨ ਨਾ ਲਿਆ ਸਕੀ। ਉਹਨਾਂ ਦੀ ਜੇਬ ਵਿੱਚ ਆਪਣੇ ਹਮ ਵਤਨ ਨੌਜਵਾਨਾਂ ਦਾ ਅਪ੍ਰਸ਼ੰਸਾ ਸੀਗੀ ਉਹਨੂੰ ਬੇਆਰਾਮ ਕਰ ਰਹੀ ਸੀ। ਇੱਥੋਂ ਮੈਂ ਇੱਕ ਕੀਮਤੀ ਸਬਕ ਦਾ ਸੰਕੇਤ ਲਿਆ, ਬੇਗਾਨਿਆਂ ਹਜ਼ਾਰਾਂ ਦੀ ਪ੍ਰਸ਼ੰਸਾ ਗਿਣਤੀ ਦੇ ਆਪਣਿਆਂ ਦੀ ਅਪ੍ਰਸ਼ੰਸਾ ਦਾ ਅਸਰ ਨਹੀਂ ਉੜਾ ਸਕਦੀ। ਹੁਣ ਕਹਿਣ ਦਾ ਭਾਵ ਕੀ ਹੈ, ਇੱਥੇ ਲੇਖਕ ਨੂੰ ਗਲਤ ਸਮਝ ਆਈ ਵੀ ਜੇਕਰ ਆਪਣੇ ਲੋਕ ਹੀ ਜਿਹੜੀ ਕਿਸੇ ਦੀ ਟੀਕਾ ਟਿੱਪਣੀ ਕਰਨ ਉਹ
ਵਿਅਕਤੀ ਤੋਂ ਸਹਾਰ ਨਹੀਂ ਹੁੰਦੀ, ਲੋਕ ਭਾਵੇਂ ਉਹਦੀ ਜਿੰਨੀ ਮਰਜ਼ੀ ਪ੍ਰਸ਼ੰਸਾ ਕਰ ਲੈਣ। ਰਵਿੰਦਰਨਾਥ ਟੈਗੋਰ ਨੇ ਵੀ ਆਉਣਾ ਸੀ। ਸ਼ਾਸਤਰੀ ਦੇ ਆਉਣ ਤੋਂ ਅਸੀਂ ਸ਼ਰਮਾਏ ਸਾਂ। ਆਪਣੇ ਸ਼੍ਰੋਮਣੀ ਕਵੀ ਅਤੇ ਜਲਿਆਂ ਵਾਲੇ ਬਾਗ ਉੱਤੇ ਆਪਣਾ ਖਿਤਾਬ ਸੁੱਟਣ ਪਾਉਣ ਵਾਲੇ ਇਨਸਾਨ ਦੇ ਆਉਣ ਦਾ ਸਾਨੂੰ ਬੜਾ ਚਾਅ ਸੀ, ਪਰ ਇਹ ਚਾਅ ਸਾਡਾ ਪੂਰਾ ਨਾ ਹੋਇਆ। ਕਵੀ ਨਿਊਯਾਰਕ ਵਿੱਚ ਬਿਮਾਰ ਹੋ ਗਏ। ਮਿਸਟਰ ਐਂਡਰਿਊਜ਼ ਨੇ ਲਿਖਿਆ ਕਿ ਜੇ ਅਸੀਂ ਚਾਹੀਏ ਤਾਂ ਉਹ ਆ ਸਕਣਗੇ, ਪਰ ਸਾਡੇ ਵਿੱਚੋਂ ਕਈ ਬੋਲੇ ਅੰਬਾਂ ਦੀ ਭੁੱਖ ਅੰਬਾਲਕੜੀਆਂ ਨਾਲ ਨਹੀਂ ਲੈਂਦੀ। ਹੁਣ ਕਹਿਣ ਦਾ ਭਾਵ ਕੀ ਹੈ, ਜਿਹੜੇ ਨੌਜਵਾਨ ਸਨ ਜਾਂ ਵਿਦਿਆਰਥੀ ਸੀਗੇ, ਉਹ ਤਾਂ ਰਵਿੰਦਰਨਾਥ ਟੈਗੋਰ ਜੀ ਨੂੰ ਸੁਣਨਾ ਚਾਹੁੰਦੇ ਸੀਗੇ, ਜਿਨ੍ਹਾਂ ਨੇ ਜਲ੍ਹਿਆਂਵਾਲੇ ਬਾਗ ਦੇ ਸਾਕੇ ਦੇ ਵਿਰੋਧ ਦੇ ਵਿੱਚ ਜਾਂ ਉਹਦੇ 'ਤੇ ਆਪਣੀ ਜਿਹੜਾ ਦੁੱਖ ਪ੍ਰਗਟ ਕਰਨ ਲਈ ਆਪਣਾ ਜਿਹੜਾ ਅਵਾਰਡ ਹੈ ਉਹ ਅੰਗਰੇਜ਼ ਸਰਕਾਰ ਨੂੰ ਵਾਪਸ ਕਰ ਦਿੱਤਾ ਸੀਗਾ। ਕਨਵੋਕੇਸ਼ਨ, ਐਨ ਆਰਥਰ ਤੋਂ ਵਿਦਾ ਹੋਣ ਤੋਂ ਪਹਿਲਾਂ ਕਨਵੋਕੇਸ਼ਨ ਸੀ। ਵਿਦਿਆਰਥੀਆਂ ਦੇ ਮਾਪੇ ਦੂਰੋਂ ਦੂਰੋਂ ਆਪਣੀ ਸੰਤਾਨ ਨੂੰ ਡਿਗਰੀ ਮਿਲਦੀ ਵੇਖਣ ਲਈ ਆਏ ਹੋਏ ਸਨ। ਮੇਰਾ ਜੀ ਵੀ ਕਰਦਾ ਸੀ ਕਿ ਮੇਰਾ ਵੇਖਣ ਵਾਲਾ ਵੀ ਹੋਵੇ, ਪਰ ਮੈਂ ਤਾਂ ਉੱਥੇ ਕਿਸੇ ਦੇ ਦਾ ਪਿਆਰ ਨਹੀਂ ਸਾਂ ਜਿੱਤ ਸਕਿਆ। ਮੈਂ ਸੋਚਦਾ ਸਾਂ ਮੈਨੂੰ ਜਦੋਂ ਨਿਗਰੀ ਮਿਲੇਗੀ ਦੋ ਚਾਰ ਹੱਥ ਤਾਲੀਆਂ ਵਿੱਚ ਵੱਜਣਗੇ। ਇੰਨੇ ਹਜ਼ਾਰ ਦਰਸ਼ਕਾਂ ਵਿੱਚ ਕੌਣ ਜਾਂਦਾ ਹੈ ਉਸ ਇਕੱਲੇ ਸਿੱਖ ਨੂੰ? ਪਰ ਮੇਰੇ ਰੋਮ ਰੋਮ ਵਿੱਚੋਂ ਸ਼ੁਕਰੀਆ ਬੋਲ ਰਿਹਾ ਸੀ ਜਦੋਂ ਮੇਰੀ ਵਾਰੀ ਉੱਤੇ ਸਾਰਾ ਹਾਲ ਤਾਲੀਆਂ ਨਾਲ ਗੂੰਜ ਉੱਠਿਆ। ਪ੍ਰਧਾਨ ਨੇ ਮੈਨੂੰ ਆਖਿਆ, ਤੁਸੀਂ ਸਾਡੇ ਕੈਂਪਸ ਦੀ ਖੂਬਸੂਰਤੀ ਸੋ, ਤੁਹਾਡੇ ਵਜੋਂ ਕਦੇ ਵੀ ਸਾਡਾ ਕੈਂਪਸ ਮੈਨੂੰ ਹੁਣ ਵਰਗਾ ਨਹੀਂ ਦਿਸਣਾ। ਜਦੋਂ ਮੈਂ ਡਾਈਸ ਉੱਤੇ ਗਿਆ ਮੇਰੇ ਅੰਦਰੋਂ ਛੁਟਿੱਤਣ ਦਾ ਅਹਿਸਾਸ ਸੀ। ਛੁਟਿੱਤਣ ਹੁੰਦੀ ਮਤਲਬ ਘਟੀਆ ਹੋਣ ਦਾ ਅਹਿਸਾਸ ਸੀ। ਅਤੇ ਜਦੋਂ ਮੈਂ ਡਾਈਸ ਤੋਂ ਲੈ ਰਿਹਾ ਸਾਂ ਤਾਂ ਮੇਰੇ ਕਦਮ ਵਿੱਚ ਅਨੋਖੀ ਮਜ਼ਬੂਤੀ ਸੀ ਅਤੇ ਮੈਂ ਦਿਲ ਵਿੱਚ ਕਹਿ ਰਿਹਾ ਸਾਂ, ਅਸੀਂ ਕਈ ਵਾਰ ਦੁਨੀਆ ਨਾਲ ਕਿੱਡੀ ਬੇਇਨਸਾਫੀ ਕਰਦੇ ਹਾਂ, ਦੁਨੀਆ ਹੈ ਕਿੱਡੀ ਚੰਗੀ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਉੱਥੇ ਪਹਿਲਾਂ ਡਾਈਸ 'ਤੇ ਪਹੁੰਚ ਕੇ ਆਪਣਾ ਜਿਹੜਾ ਡਿਗਰੀ ਲੈਣ ਤੋਂ ਪਹਿਲਾਂ ਤਾਂ ਉਹਦੇ ਮਨ 'ਚ ਡਰ ਸੀ ਵੀ ਮੈਨੂੰ ਮੇਰੀ ਵਾਰ ਨਾ ਕਿਸੇ ਨੇ ਤਾਲੀਆਂ ਨਹੀਂ ਮਾਰਨੀ, ਵੀ ਮੈਨੂੰ ਕਿਹੜਾ ਕੋਈ ਜਾਣਦਾ। ਫਿਰ ਜਦੋਂ ਪ੍ਰਧਾਨ ਸਾਹਿਬ ਨੇ ਕਿਹਾ ਵੀ ਤੁਸੀਂ ਸਾਡੇ ਕੈਂਪਸ ਦੀ ਖੂਬਸੂਰਤੀ ਹੈਗੇ ਹੋ, ਤਾਂ ਫਿਰ ਉਹਦਾ ਮਨ ਬੜਾ ਖੁਸ਼ ਹੋਇਆ ਅਤੇ ਉਹਨੂੰ ਲੱਗਿਆ ਵੀ ਅਸੀਂ ਕਈ ਵਾਰ ਜਿਹੜਾ ਹੈ ਕਿਸੇ ਨੂੰ ਪਛਾਣਨ ਦੇ ਵਿੱਚ ਬੜਾ ਧੋਖਾ ਕਰ ਜਾਂਦੇ ਹੈਗੇ ਹਾਂ। ਘਰ ਆਏ ਨੂੰ ਪਹਿਲੀ ਵਾਰ ਮੇਰੀ ਸੁਹਾਣੀ ਹੱਸ ਕੇ ਮਿਲੀ। ਉਹਦੇ ਹੱਥ ਵਿੱਚ ਮਿਸ਼ੀਗਨ ਡੇਲੀ ਦਾ ਪਰਚਾ ਸੀ। ਮੈਨੂੰ ਅਫਸੋਸ ਹੈ ਮਿਸਟਰ ਸਿੰਘ ਕਿ ਮੈਂ ਤੁਹਾਨੂੰ ਇੰਨਾ ਚਿਰ ਪਛਾਣਿਆ ਹੀ ਨਾ। ਰਹਿਤਾ ਸੀਗਾ ਮਿਸ਼ੀਗਨ ਯੂਨੀਵਰਸਿਟੀ ਭਾਗ ਦਾ ਜਿਹੜਾ ਇੰਨਵਿੰਨ ਪੁਸਤਕ ਪਠਨ, ਅਤੇ ਹੁਣ ਆਪਾਂ ਇਹਨਾਂ ਹੀ ਛੋਟੇ ਛੋਟੇ ਭਾਗਾਂ ਦਾ ਸਾਰ ਪੜ੍ਹਦੇ ਹੈਗੇ ਹਾਂ। ਮਿਸ਼ੀਗਨ ਯੂਨੀਵਰਸਿਟੀ ਕਾਂਡ ਵਿੱਚ ਲੇਖਕ ਨੇ ਆਪਣੇ ਜੀਵਨ ਦੀਆਂ ਕਿਹੜੀਆਂ ਨਾ ਖੁਸ਼ ਘੜੀਆਂ ਦਾ ਜ਼ਿਕਰ ਕੀਤਾ ਹੈ ਉਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖਿਆ। ਇੱਕ ਦਿਨ ਬੈਂਕ ਦਾ ਦੋਹਰਾ ਦਰਵਾਜ਼ਾ ਲੰਘਦਿਆਂ ਬੇਧਿਆਨੀ ਵਿੱਚ ਲੇਖਕ ਸ਼ੀਸ਼ੇ ਦੇ ਦਰਵਾਜ਼ੇ ਵਿੱਚ ਵੱਜਾ, ਜਿਸ ਨਾਲ ਉਹ ਟੁੱਟ ਕੇ ਹੇਠਾਂ ਡਿੱਗ ਪਿਆ। ਸ਼ਰਮਸ਼ਾਰ ਹੋਇਆ ਲੇਖਕ ਬੈਂਕ ਦੇ ਮੈਨੇਜਰ ਨੂੰ ਉਸਦੀ ਕੀਮਤ ਅਦਾ ਕਰਨ ਦੀ ਪੇਸ਼ਕਸ਼ ਕਰਨ ਲੱਗਿਆ, ਪਰ ਉਸਨੇ ਇਸ ਬਾਰੇ ਉਸ ਨਾਲ ਕੋਈ ਗੱਲ ਨਾ ਕੀਤੀ। ਫਿਰ ਜਦੋਂ ਲੇਖਕ ਨੇ ਘਰੋਂ ਬੈਂਕ ਨੂੰ ਚਿੱਠੀ ਲਿਖੀ ਤਾਂ ਉਸਨੂੰ ਉੱਤਰ ਮਿਲ ਗਿਆ ਕਿ ਇਮਾਰਤ ਦਾ ਬੀਮਾ ਹੋਣ ਕਰਕੇ ਅੱਧੇ ਘੰਟੇ ਮਗਰੋਂ ਹੀ ਨਵਾਂ ਸ਼ੀਸ਼ਾ ਲੱਗ ਗਿਆ ਹੈ। ਇਸ ਤਰ੍ਹਾਂ ਇੱਕ ਵਾਰੀ ਉਸਦਾ ਸਾਈਕਲ ਕਿਸੇ ਸੱਜਣ ਵਿੱਚ ਵੱਜਿਆ ਤਾਂ ਉਸਨੇ ਉਸਨੂੰ ਬੁਰਾ ਭਲਾ ਕਹਿਣ ਦੀ ਥਾਂ 'ਤੇ ਉਸਨੂੰ ਨਿਰਦੋਸ਼ ਦੱਸਦਿਆਂ ਉਸਦੀ ਸਹਾਇਤਾ ਕੀਤੀ। ਇਸੇ ਤਰ੍ਹਾਂ ਉਹ ਆਪਣਾ ਖਰਚਾ ਤੋਰਨ ਲਈ ਇੱਕ ਅਮੀਰ ਇਸਤਰੀ ਦੇ ਘਰ ਨੂੰ ਗਰਮ ਰੱਖਣ ਲਈ ਭੱਠੀ ਵਿੱਚ ਕੋਲੇ ਤੋਂ ਇਲਾਵਾ ਉਸਦੀ ਸਵਾਹ ਨੂੰ ਬਾਹਰ ਸੁੱਟਦਾ ਅਤੇ ਘਰ ਦੇ ਰਸਤੇ ਨੂੰ ਬਰਫ਼ ਪੈਣ ਤੋਂ ਸਾਫ਼ ਰੱਖਦਾ ਸੀ। ਉਸ ਇਸਤਰੀ ਦੇ ਸਖ਼ਤ ਸਵਾਹ ਕਰਕੇ ਜਦੋਂ ਉਸਨੇ ਉਸਦੀ ਨੌਕਰੀ ਛੱਡਣੀ ਚਾਹੀ ਤਾਂ ਉਸ ਇਸਤਰੀ ਨੇ ਕਿਹਾ ਕਿ ਉਸਦਾ ਠੇਕਾ 9 ਮਹੀਨੇ ਦਾ ਹੈ।
ਜੇਕਰ ਉਹ ਉਸਨੇ ਆਪਣਾ ਠੇਕਾ ਪੂਰਾ ਨਹੀਂ ਕੀਤਾ ਤਾਂ ਅੱਗੋਂ ਕਦੇ ਕਿਸੇ ਹਿੰਦੁਸਤਾਨੀ ਨੂੰ ਆਪਣੇ ਘਰ ਵਿੱਚ ਨੌਕਰ ਨਹੀਂ ਰੱਖੇਗੀ। ਉਸ ਇਸਤਰੀ ਦੀ ਧੀ ਭਾਵੇਂ ਮਾਂ ਦਾ ਸੀ, ਜਪਾਨ ਰੂਪ ਸੀ, ਪਰ ਉਸਦਾ ਪਤੀ ਬੜਾ ਕਾਬਲ ਇੰਜੀਨੀਅਰ ਸੀ। ਕਿਸੇ ਹਾਦਸੇ ਵਿੱਚ ਉਸਦੀ ਲੱਤ ਕੱਟੀ ਜਾਣ ਕਰਕੇ ਉਹ ਸੋਟੀਆਂ ਦੀ ਸਹਾਇਤਾ ਨਾਲ ਤੁਰਦਾ ਸੀ। ਜਦੋਂ ਉਸਨੂੰ ਪਤਾ ਲੱਗਿਆ ਕਿ ਲੇਖਕ ਕੰਮ ਛੱਡਣਾ ਚਾਹੁੰਦਾ ਹੈ ਤਾਂ ਉਹ ਉਸ ਕੋਲ ਤਹਿਖਾਨੇ ਵਿੱਚ ਆਇਆ ਅਤੇ ਕਹਿਣ ਲੱਗਿਆ ਕਿ ਉਸਨੇ ਜਿੰਨਾ ਸੋਹਣਾ ਉਹਨਾਂ ਦਾ ਕੰਮ ਕੀਤਾ ਹੈ, ਇੰਨਾ ਸੋਹਣਾ ਕਦੇ ਕਿਸੇ ਨੇ ਨਹੀਂ ਕੀਤਾ। ਉਸਨੇ ਲੇਖਕ ਨੂੰ ਆਈਸਕ੍ਰੀਮ ਖਵਾਈ। ਲੇਖਕ ਨੂੰ ਜਾਪਿਆ ਕਿ ਉਹ ਆਪਣੀ ਪਤਨੀ ਕੋਲੋਂ ਉਸ ਨਾਲੋਂ ਘੱਟ ਨਹੀਂ ਸੀ ਡਰਦਾ ਅਤੇ ਉਹ ਹਰ ਰੋਜ਼ ਲੇਖਕ ਦੇ ਖਾਣ ਲਈ ਕੋਈ ਨਾ ਕੋਈ ਚੀਜ਼ ਲਿਆਉਂਦਾ ਅਤੇ ਜਦੋਂ ਉਸਦੀ ਪਤਨੀ ਉਸਨੂੰ ਅਜਿਹਾ ਕਰਦਿਆਂ ਵੇਖ ਲੈਂਦੀ ਤਾਂ ਉਹ ਝੇਂਪ ਜਾਂਦਾ, ਮਤਲਬ ਝਿਜਕ ਜਾਂਦਾ ਸੀਗਾ। ਅਗਲਾ ਭਾਗ ਹੈ ਮਾਧੂ ਛੱਤੇ ਵਰਗੀ ਜ਼ਿੰਦਗੀ ਕਾਂਡ ਦਾ ਸਾਰ। ਐਨ ਆਰਥਰ ਵਿੱਚ ਆਪਣੀ ਪੜ੍ਹਾਈ ਬਾਰੇ ਲੇਖਕ ਕੀ ਲਿਖਦਾ ਹੈ? ਐਨ ਆਰਥਰ ਦੀ ਜ਼ਿੰਦਗੀ ਮਧੂ ਛੱਤੇ ਵਰਗੀ ਰੁਝੇਵਿਆਂ ਭਰਪੂਰ ਸੀ। ਪ੍ਰੋਫੈਸਰਾਂ ਅਤੇ ਵਿਦਿਆਰਥੀਆਂ ਦਾ ਇੱਕ ਇੱਕ ਮਿੰਟ ਕੰਮ ਵਿੱਚ ਬੀਤਦਾ ਸੀ। 80% ਵਿਦਿਆਰਥੀ ਆਪਣਾ ਖਰਚ ਆਪ ਕਮਾ ਕੇ ਪੜ੍ਹਦੇ ਸਨ। ਵਿਦਿਆਰਥੀ ਯੂਨੀਅਨ ਵੱਲੋਂ ਕਈ ਕੰਮ ਜਾਰੀ ਸਨ। ਉਹਨਾਂ ਵੱਲੋਂ ਇੱਕ ਰੋਜ਼ਾਨਾ ਅਖਬਾਰ ਅਤੇ ਕਈ ਰਸਾਲੇ ਕੱਢੇ ਜਾਂਦੇ ਸਨ। ਯੂਨੀਅਨ ਦਾ ਆਪਣਾ ਹੀ ਪ੍ਰੈਸ ਸੀ ਅਤੇ ਉਸ ਕੋਲ ਕਰੋੜਾਂ ਰੁਪਏ ਦਾ ਸਰਮਾਇਆ ਸੀ। ਹਜ਼ਾਰਾਂ ਵਿਦਿਆਰਥੀ ਇਹਨਾਂ ਕੰਮਾਂ ਉੱਤੇ ਲੱਗੇ ਹੋਏ ਸਨ ਅਤੇ ਹਜ਼ਾਰਾਂ ਹੀ ਹਸਪਤਾਲਾਂ, ਹੋਟਲਾਂ, ਰੈਸਟੋਰੈਂਟਾਂ ਅਤੇ ਪ੍ਰਾਈਵੇਟ ਘਰਾਂ ਵਿੱਚ ਕੰਮ ਕਰਦੇ ਸਨ। ਪ੍ਰੋਫੈਸਰ ਰਿਗਜ਼ ਦੀ ਵਿਸ਼ੇਸ਼ ਕਿਰਪਾ ਨਾਲ ਲੇਖਕ ਨੂੰ 4 ਸਾਲਾਂ ਦਾ ਕੋਰਸ 2 ਸਾਲਾਂ ਵਿੱਚ ਪੂਰਾ ਕਰ ਲਿਆ। ਯੂਨੀਵਰਸਿਟੀ ਸਵੇਰੇ 8 ਵਜੇ ਤੋਂ 9 ਵਜੇ ਤੱਕ ਖੁੱਲ੍ਹੀ ਰਹਿੰਦੀ ਸੀ। ਇੱਕੋ ਮਜ਼ਮੂਨ ਵੱਖ ਵੱਖ ਪ੍ਰੋਫੈਸਰ ਵੱਖ ਵੱਖ ਘੰਟਿਆਂ ਉੱਤੇ ਪੜ੍ਹਾਉਂਦੇ ਸਨ। ਵਿਦਿਆਰਥੀ ਆਪਣੀ ਸਹੂਲਤ ਅਤੇ ਯੋਗਤਾ ਅਨੁਸਾਰ ਲੈਕਚਰ ਸੁਣ ਸਕਦਾ ਸੀ। ਇਸ ਪ੍ਰਕਾਰ ਲੇਖਕ ਨੇ 3 ਸਾਲਾਂ ਦਾ ਕੰਮ 2 ਸਾਲਾਂ ਵਿੱਚ ਮੁਕਾ ਲਿਆ। 2 ਸਾਲਾਂ ਵਿੱਚ 2 ਵਾਰੀ ਗਰਮੀ ਦੀਆਂ ਛੁੱਟੀਆਂ ਹੋਈਆਂ। ਲੇਖਕ ਨੇ ਕੋਈ ਛੁੱਟੀ ਨਾ ਲਈ ਅਤੇ ਗਰਮੀਆਂ ਦੀਆਂ 2 ਟਰਮਾਂ ਪੜ੍ਹਾਈ ਕਰਕੇ 4th ਸਾਲ ਦਾ ਕੰਮ ਵੀ ਮੁਕਾ ਲਿਆ। ਇਸ ਕੰਮ ਵਿੱਚ ਲੇਖਕ ਨੂੰ ਹੋਰ ਇੱਕ ਮੁਸੀਬਤ ਆ ਗਈ ਕਿ ਇੱਕੋ ਸਮੇਂ 2 ਮਜ਼ਮੂਨਾਂ ਦੇ ਇਮਤਿਹਾਨ ਆ ਗਏ। ਲੇਖਕ ਨੇ ਇਸ ਦਾ ਇਹ ਹੱਲ ਤਜਵੀਜ਼ ਕੀਤਾ ਕਿ ਉਹ 8 ਤੋਂ 12 ਵਜੇ ਵਾਲਾ ਪੇਪਰ ਮੁਕਾ ਲਵੇ ਅਤੇ ਨਾਲ ਹੀ ਉਸਨੂੰ ਉਹ ਪੇਪਰ ਦੇ ਦਿੱਤਾ ਜਾਵੇ ਜਿਹੜਾ ਉਸਦੇ ਸਾਥੀਆਂ ਨੇ ਕਰ ਲਿਆ ਹੋਵੇਗਾ, ਪਰ ਉਸਨੇ ਅਜੇ ਇਹ ਵੇਖਿਆ ਨਾ ਹੋਵੇਗਾ। ਪ੍ਰੋਫੈਸਰਾਂ ਨੇ ਉਸਨੂੰ ਕਿਹਾ ਕਿ ਉਹ ਰੋਟੀ ਖਾ ਕੇ ਅਤੇ ਥੋੜ੍ਹਾ ਆਰਾਮ ਕਰਕੇ 1 ਵਜੇ ਡੀਨ ਦੇ ਦਫ਼ਤਰ ਵਿੱਚ ਆ ਕੇ ਪੇਪਰ ਦੇ ਦੇਵੇ। ਲੇਖਕ ਨੂੰ ਉਦੋਂ ਬੜੀ ਹੈਰਾਨੀ ਹੋਈ ਜਦੋਂ 12 ਵਜੇ ਹੋ ਚੁੱਕਿਆ ਪੇਪਰ ਉਸਦੇ ਹੱਥ ਵਿੱਚ ਫੜਾ ਦਿੱਤਾ ਗਿਆ। ਉਹ ਜੇਬ ਵਿੱਚ ਪਾ ਕੇ ਖਾਣਾ ਖਾਣ ਲਈ ਚਲਿਆ ਗਿਆ। ਇਹ ਵੇਖ ਕੇ ਉਹਨੂੰ ਆਪਣੇ ਦੇਸ਼ ਦੇ ਇਮਤਿਹਾਨ ਚੇਤੇ ਆ ਗਏ ਜਿੱਥੇ ਕੋਈ ਵੀ ਚੀਜ਼ ਬਾਹਰੋਂ ਅੰਦਰ ਨਹੀਂ ਜਾਣ ਦਿੱਤੀ ਜਾਂਦੀ ਅਤੇ ਉੱਥੇ ਇਸ ਨੂੰ ਓਨਰ ਸਿਸਟਮ ਕਿਹਾ ਜਾਂਦਾ ਹੈ। ਉੱਥੇ ਇਮਤਿਹਾਨ ਦੇ ਵਿੱਚ ਕੋਈ ਵੀ ਸੁਪਰਵਾਈਜ਼ਰ ਨਹੀਂ ਹੁੰਦਾ। ਜੇਕਰ ਕੋਈ ਕਦੇ ਨਕਲ ਦੀ ਸ਼ਿਕਾਇਤ ਹੋਵੇ ਵੀ ਤਾਂ ਉਸ ਬਾਰੇ ਫੈਸਲਾ ਵਿਦਿਆਰਥੀ ਕਮਿਸ਼ਨ ਹੀ ਕਰਦਾ ਸੀ, ਭਾਵ ਸਾਰੇ ਵਿਦਿਆਰਥੀ ਇਮਾਨਦਾਰੀ ਦੇ ਨਾਲ ਇਗਜ਼ਾਮ ਦਿੰਦੇ ਸਨ। ਅਤੇ ਅਗਲਾ ਪ੍ਰਸ਼ਨ ਹੈ ਇਸੇ ਵਿਸ਼ੇ ਨਾਲ ਸੰਬੰਧਿਤ, ਪਹਿਲੇ ਸਾਲ ਦੇ ਵਿਦਿਆਰਥੀਆਂ ਦੀ ਸੁਧਾਈ ਬਾਰੇ ਲੇਖਕ ਕੀ ਲਿਖਦਾ ਹੈ? ਸੁਧਾਈ ਦਾ ਅਰਥ ਇੱਥੇ ਰੈਗਿੰਗ ਤੋਂ ਹੈਗਾ ਬੇਟਾ। ਲੇਖ ਦੱਸਦਾ ਹੈ ਕਿ ਐਨ ਆਰਥਰ ਵਿਖੇ ਪਹਿਲੇ ਸਾਲ ਦੇ ਵਿਦਿਆਰਥੀਆਂ ਨਾਲ ਬੜਾ ਖਰਮਾ ਸਲੂਕ ਕੀਤਾ ਜਾਂਦਾ ਸੀ। ਉਹਨਾਂ ਨੂੰ ਛੂੰਕੇ ਵਾਂਗ ਕੇ ਕੱਪੜੇ ਨਹੀਂ ਸੀ ਪਾਉਣ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਸਿਰ ਉੱਤੇ ਇੱਕ ਭੈੜੀ ਜਿਹੀ ਟੋਪੀ ਰੱਖਣ ਦੀ ਤਾੜਨਾ ਸੀ ਤਾਂ ਜੋ ਉਹ ਦੂਰੋਂ ਹੀ ਪਛਾਣੇ ਜਾ ਸਕਣ। ਇਸ ਟੋਪੀ ਵਾਲੇ ਨੂੰ ਹਮੇਸ਼ਾ ਆਪਣੇ ਤੋਂ ਵਡੇਰੀ ਕਲਾਸ ਵਾਲਿਆਂ ਨੂੰ ਸਲਾਮ ਕਰਨੀ ਅਤੇ ਪਹਿਲ ਦੇਣੀ ਪੈਂਦੀ ਸੀ। ਸਾਲ ਮੁੱਕਣ ਤੋਂ ਪਹਿਲਾਂ ਆਕੜ ਖਾਣ ਗਿਣੇ ਜਾਣ ਵਾਲੇ ਮੁੰਡਿਆਂ ਨੂੰ ਟਰੈਕ ਕੀਤਾ ਜਾਂਦਾ ਸੀ। ਇਸ ਦੇ ਕਈ ਤਰੀਕੇ ਵਰਤੇ ਜਾਂਦੇ ਸਨ, ਜਿਵੇਂ ਕੱਪੜੇ ਲਾਹ ਦੇਣੇ, ਦਰਿਆ ਵਿੱਚ ਗੋਤੇ ਦੇਣੇ ਅਤੇ ਠੋਕਾ ਠਾਕੀ ਕਰਨੀ। ਜਦੋਂ ਸਭ ਆਕੜ ਖਾਣ ਸੋਧੇ ਜਾਂਦੇ ਤਾਂ ਇੱਕ ਸ਼ਾਮ ਇੱਕ ਖੁੱਲ੍ਹਾ ਜਲਸਾ ਕਰਕੇ ਕਿਸੇ ਆਕੜ ਖਾਣ ਦੀ ਨਿੰਦਿਆ ਅਤੇ ਕਿਸੇ ਸਾਊ ਦੀ ਪ੍ਰਸ਼ੰਸਾ ਕੀਤੀ ਜਾਂਦੀ ਸੀ ਅਤੇ ਫਿਰ ਪਹਿਲੇ ਸਾਲਿਆਂ ਦੀਆਂ ਟੋਪੀਆਂ ਨੂੰ ਅੱਗ ਵਿੱਚ ਸੁੱਟ ਦਿੱਤਾ ਜਾਂਦਾ ਅਤੇ ਉਹਨਾਂ ਨੂੰ ਦੂਜੇ ਸਾਲ ਹੋਣ ਦੀ ਪਦਵੀ ਦੇ ਦਿੱਤੀ ਜਾਂਦੀ ਸੀ। ਲੇਖ ਕਹਿੰਦਾ ਹੈ ਕਿ ਅਜਿਹੀਆਂ ਘਟਨਾਵਾਂ ਤੋਂ ਜ਼ਿੰਦਗੀ ਦਾ ਬੜਾ ਲੋੜੀਂਦਾ ਸਬਕ ਮਿਲਦਾ ਹੈ। ਇਸ ਨਾਲ ਮਨੁੱਖ ਚੋਬਾਂ ਸਹਾਰਨ ਅਤੇ ਜ਼ਿੰਦਗੀ ਦੇ ਥਪੇੜੇ ਸਹਿਣ ਦੇ ਯੋਗ ਬਣਦਾ ਹੈ।
ਲੇਖਕ ਚਾਹੁੰਦਾ ਹੈ ਕਿ ਉਸਦੇ ਦੇਸ਼ ਵਿੱਚ ਵੀ ਵਿਦਿਆਰਥੀ ਯੂਨੀਅਨਾਂ ਨੂੰ ਪਹਿਲੇ ਸਾਰਿਆਂ ਨੂੰ ਅਜਿਹਾ ਸਬਕ ਦੇਣਾ ਚਾਹੀਦਾ ਹੈ। ਉੱਥੇ ਕਿਸੇ ਪ੍ਰੋਫੈਸਰ ਦੇ ਪੁੱਤਰ ਦਾ ਵੀ ਲਿਹਾਜ਼ ਨਹੀਂ ਸੀ ਕੀਤਾ ਜਾਂਦਾ। ਇੱਕ ਅੰਗਰੇਜ਼ੀ ਕਿਸਮ ਦੀ ਆਕੜ ਵਾਲੇ ਭਾਰਤੀ ਪ੍ਰੋਫੈਸਰ ਨੇ ਉੱਥੇ ਨੋਟਿਸ ਦਿੱਤਾ ਕਿ ਉਸਦੇ ਪੁੱਤਰ ਨੂੰ ਕੋਈ ਰੈਗ ਨਾ ਕਰੇ, ਪਰ ਮੁੰਡਿਆਂ ਨੇ ਗੁੱਸਾ ਖਾ ਕੇ ਉਸਨੂੰ ਹੋਰ ਵੀ ਸੋਧਿਆ। ਪ੍ਰੋਫੈਸਰ ਨੇ ਚੀਕ ਚਿਹਾੜਾ ਪਾਇਆ, ਪਰ ਮੁੰਡਿਆਂ ਨੇ ਉਸਦੇ ਪੁੱਤਰ ਨੂੰ ਯੂਨੀਅਨ ਵਿੱਚੋਂ ਕੱਢ ਦਿੱਤਾ, ਜਿਸ ਨਾਲ ਮੁੰਡਾ ਹਾੜੇ ਕੱਢਣ ਲੱਗ ਪਿਆ। ਲੇਖਕ ਦੇ ਵਿਚਾਰ ਅਨੁਸਾਰ ਸ਼ੁਰੂ ਸਾਲਿਆਂ ਨਾਲ ਇਹ ਸਲੂਕ ਟੀਕੇ ਦਾ ਕੰਮ ਕਰਦਾ ਹੈ, ਜੋ ਮਨੁੱਖ ਦੇ ਆਉਣ ਵਾਲੇ ਜੀਵਨ ਵਿੱਚ ਬੇਸ਼ੁਮਾਰ ਹੇਠੀਆਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਪੈਦਾ ਕਰਦਾ ਹੈ। ਅਤੇ ਅਗਲਾ ਪ੍ਰਸ਼ਨ ਹੈ, ਦੋ ਮੁਲਾਕਾਤਾਂ ਵਿੱਚ ਲੇਖਕ ਨੇ ਜਿਹੜੀਆਂ ਮੁਲਾਕਾਤਾਂ ਦਾ ਜ਼ਿਕਰ ਕੀਤਾ ਹੈ ਉਸਦਾ ਵਰਣਨ ਕਰਨਾ ਹੈ, ਜਾਂ ਲੇਖਕ ਦੀ ਪ੍ਰੋਫੈਸਰ ਸਾਂਡਰਸ ਅਤੇ ਸ਼੍ਰੀਨਿਵਾਸ ਸ਼ਾਸਤਰੀ ਨਾਲ ਮੁਲਾਕਾਤ ਦਾ ਹਾਲ ਲਿਖੋ। ਪ੍ਰੋਫੈਸਰ ਸਾਂਡਰਸ, ਲੇਖਕ ਦੇ ਸਾਂਡਰਸ ਨਾਂ ਦੇ ਇੱਕ ਪ੍ਰੋਫੈਸਰ ਦੀ ਪੁਸਤਕ ਦੀ ਬੜੀ ਚਰਚਾ ਹੋਈ। ਇਹ ਕਿਤਾਬ ਅੰਗਰੇਜ਼ਾਂ ਨੇ ਹਿੰਦੁਸਤਾਨ ਵਿੱਚ ਵਰਤ ਦਿੱਤੀ ਸੀ ਅਤੇ ਇਸਦਾ ਨਾਂ ਸੀ ਇੰਡੀਆ ਇਨ ਬੌਂਡੇਜ। ਬਜ਼ੁਰਗ ਸਾਂਡਰਸ ਨੇ ਹਿੰਦੁਸਤਾਨੀ ਮੁੰਡਿਆਂ ਨੂੰ ਘਰ ਬੁਲਾ ਕੇ ਖਾਣਾ ਦਿੱਤਾ ਅਤੇ ਹਿੰਦੁਸਤਾਨ ਦੀ ਆਜ਼ਾਦੀ ਨਾਲ ਬੇਹੱਦ ਹਮਦਰਦੀ ਪ੍ਰਗਟ ਕੀਤੀ। ਸ਼੍ਰੀਨਿਵਾਸ ਸ਼ਾਸਤਰੀ, ਉਹਨਾਂ ਦਿਨਾਂ ਵਿੱਚ ਸ਼੍ਰੀਨਿਵਾਸ ਸ਼ਾਸਤਰੀ ਅਮਰੀਕਾ ਗਏ। ਯੂਨੀਵਰਸਿਟੀ ਨੇ ਉਹਨਾਂ ਨੂੰ ਬੁਲਾਇਆ, ਹਜ਼ਾਰਾਂ ਸਰੋਤੇ ਆਡੀਟੋਰੀਅਮ ਵਿੱਚ ਇਕੱਠੇ ਹੋ ਗਏ। ਇਹਨਾਂ ਦਿਨਾਂ ਵਿੱਚ ਨੌਜਵਾਨਾਂ ਉੱਪਰ ਗਾਂਧੀ ਜੀ ਦਾ ਬੜਾ ਅਸਰ ਸੀ। ਅੰਗਰੇਜ਼ਾਂ ਨਾਲ ਤਾਲਮੇਲ ਰੱਖਣ ਵਾਲੇ ਸ਼੍ਰੀ ਸ਼ਾਸਤਰੀ ਨੂੰ ਕੋਈ ਵੀ ਪ੍ਰਵਾਨ ਨਹੀਂ ਸੀ ਕਰ ਰਿਹਾ। ਉੱਥੇ ਹਿੰਦੁਸਤਾਨੀ ਵਿਦਿਆਰਥੀਆਂ ਦੀ ਕਲੱਬ ਨੇ ਅਪ੍ਰਸ਼ੰਸਾ ਦੀ ਇੱਕ ਚਿੱਠੀ ਲਿਖੀ ਅਤੇ ਲੇਖਕ ਦੀ ਜ਼ਿੰਮੇਵਾਰੀ ਲਾਈ ਕਿ ਉਹ ਸ਼੍ਰੀ ਸ਼ਾਸਤਰੀ ਦੇ ਬੋਲਣ ਤੋਂ ਪਹਿਲਾਂ ਉਹਨੂੰ ਫੜਾ ਕੇ ਆਵੇ, ਅਤੇ ਉਹਨਾਂ ਲੇਖਕ ਤੋਂ ਬੜੇ ਸਤਿਕਾਰ ਨਾਲ ਚਿੱਠੀ ਲਈ ਅਤੇ ਜੇਬ ਵਿੱਚ ਪਾ ਲਈ। ਅਤੇ ਉਹਨਾਂ ਦਾ ਲੈਕਚਰ ਬਹੁਤ ਕਾਮਯਾਬ ਸੀ। ਅਮਰੀਕਨ ਉਹਨਾਂ ਦੀ ਸ਼ਬਦ ਚੋਣ ਉੱਤੇ ਆਸ਼ਾਸ਼ ਕਰ ਉੱਠੇ। ਦੂਜੇ ਦਿਨ ਉਹਨਾਂ ਦੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕਿ ਇਹੋ ਜਿਹੀ ਜਵਾਨ ਉਹਨਾਂ ਕਦੇ ਕਿਸੇ ਕੋਲੋਂ ਨਹੀਂ ਸੁਣੇ, ਇਹ ਅਜਿਹੀ ਜਵਾਨ ਪ੍ਰਧਾਨ ਲਿੰਕਨ ਹੀ ਬੋਲ ਗਿਆ ਹੈ। ਲੇਖਕ ਨੂੰ ਇੰਝ ਮਹਿਸੂਸ ਹੋਇਆ ਕਿ ਜਿਵੇਂ ਸ਼੍ਰੀ ਸ਼ਾਸਤਰੀ ਨੇ ਕਿਹਾ ਸੀ, ਬਗਾਨਿਆਂ ਹਜ਼ਾਰਾਂ ਦੀ ਪ੍ਰਸ਼ੰਸਾ ਗਿਣਤੀ ਦੇ ਆਪਣਿਆਂ ਦੀ ਅਪ੍ਰਸ਼ੰਸਾ ਦਾ ਅਸਰ ਨਹੀਂ ਉੜਾ ਸਕਦੀ। ਇਸ ਤੋਂ ਪਿੱਛੋਂ ਉਹਨਾਂ ਨੇ ਸ਼੍ਰੀ ਰਵਿੰਦਰ ਨਾਥ ਟੈਗੋਰ ਦੇ ਆਉਣ ਬਾਰੇ ਪਤਾ ਲੱਗਿਆ ਅਤੇ ਉਹਨਾਂ ਨੂੰ ਬੜਾ ਚਾਅ ਚੜਿਆ, ਪਰ ਸ਼੍ਰੀ ਟੈਗੋਰ ਨਿਊਯਾਰਕ ਵਿੱਚ ਹੀ ਬਿਮਾਰ ਹੋ ਜਾਣ ਕਰਕੇ ਯੂਨੀਵਰਸਿਟੀ ਨਾ ਆ ਸਕੇ। ਤਾਂ ਸੀਗਾ ਆਪਣਾ ਚੈਪਟਰ ਦਾ ਨਾਂ ਹੈ ਮਿਸ਼ੀਗਨ ਯੂਨੀਵਰਸਿਟੀ, ਅਤੇ ਉੱਥੇ ਦੇ ਸੰਬੰਧਿਤ ਚਾਰ ਭਾਗ ਸੀਗੇ ਅਤੇ ਇਹਨਾਂ ਦਾ ਮੂਲ ਪਾਠ ਅਤੇ ਨਾਲੋਂ ਨਾਲ ਇਹਨਾਂ ਭਾਗਾਂ ਦਾ ਸਾਰ। ਉਮੀਦ ਕਰਦੀ ਹੈਗੀ ਕਿ ਤੁਹਾਨੂੰ ਇਹ ਵਾਲਾ ਭਾਗ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਿਓ, ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਇਸ ਚੈਨਲ 'ਤੇ ਨਵੇਂ ਆਏ ਹੈਗੇ ਹੋ ਤਾਂ ਇਸ ਚੈਨਲ ਦੀ ਪਲੇਲਿਸਟ ਹਰ ਹਾਲਤ ਵਿੱਚ ਵਾਚਣਾ ਬੇਟੇ, ਕਿਉਂਕਿ ਇਸ ਚੈਨਲ 'ਤੇ ਇੱਕ ਨੌ ਵੱਧ ਕਲਾਸਿਸ ਦਾ ਅਤੇ ਕਈ ਵਿਸ਼ਿਆਂ ਦਾ ਕੰਮ ਪਾਇਆ ਹੋਇਆ ਹੈ। ਹੋ ਸਕਦਾ ਹੈ ਕੋਈ ਵਿਸ਼ਾ ਤੁਹਾਡੀ ਪੜ੍ਹਾਈ ਲਈ ਲਾਭਦਾਇਕ ਹੋਵੇ, ਅਤੇ ਜੇਕਰ ਅਜਿਹਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਾ ਜਾਣਾ, ਅਤੇ ਸਬਸਕ੍ਰਾਈਬ ਕਰਦੇ ਹੋਏ ਬੈੱਲ ਆਈਕਨ ਵੀ ਪ੍ਰੈਸ ਕਰਨਾ ਤਾਂ ਕਿ ਤੁਹਾਨੂੰ ਰੋਜ਼ਾਨਾ ਅਪਲੋਡ ਕੀਤੀਆਂ ਜਾਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਫਿਰ ਮਿਲਦੇ ਹੈਗੇ ਹਾਂ ਅਗਲੀ ਵੀਡੀਓ।